कबड्डी बाद चलो नथो के ए रावली दे विचकार और सरदार अयाज सिंह जी यूएसए जो आज के इस टूर्नामेंट नो हेलो रीवन काट के उद्घाटनी रस्म दे रहे ने। हाँ जी सुबेंती है भी कैमरामैन एक मिनट बेंती सी भाई जी मास्टर जी आप उधर ले पास रीवन लाओ जी सामने कैमरा लगा दसो कैमरा तो अपनी पिछाड़ी हो गई तो क्योंकि 365 अज इस टूरनामेंट नूं जिहड़ा लाइव कर रहा है www.kabaddi365.com की टीम पूजी हुई है साडे वीर हैप्पी हुणी प्रदीप सेवक मानुके गिल्लां वाला साडा वीर सो अज दे इस टूरनामेंट नूं अपने कैमरे की अख विच कवर कर रहे हैं सरदार अयाज सिंह जी यूएसए वाले विशेष तौर पर पुजे हुए ने जो अज दे इस टूरनामेंट नूं उद्घाटनी रस्म दे रहे रीम कट के बोले बहुत बहुत धन्यवाद जी आज का पहला मुकाबला सरदार अयाज सिंह जी यूएसए नंबरदार परिवार इस परिवार का बहुत बड़ा योगदान साढ़े नाल 41,000 का पहला प्राइज सरदार अयाज सिंह जी नंबरदार साहब यूएसए वाले सो इस परिवार वालों दिता गया जी। हेलो बाबा जी माड़ी जी एक घटा दो समझ जी आनी चाहिए अपनी और सरदार जसवंत सिंह जी गैल ट्रेंटरा एजेंसी वाले मैसी एजेंसी वाले इस परिवार का भी बहुत बड़ा योगदान 10,000 की राशि पुजी है सारिया टीमों के खिलाड़ी नोट कर लो जी सामने जिहड़े बॉक्स बने हुए हैं जिहड़े सफेद खिलाड़ी है उस बॉक्स करनगे लो अज का पहला मुकाबला शुरुआत हो चुका जी रौली की टीम जिहड़ी है ये टीम अपने पुल वाले पासे डीटी रोड वाले पासे कह सकते हैं जी लो सामने नथोक की टीम जिहड़ी है ये टीम नथोक वाले पासे आप कह सकते खेतों वाले पासे है तो डीटी रोड वाले पासे जिहड़ी टीम है ये टीम रौली की है एक पासे गवांडी पिंड नथोके लो तारा नाम इस मुंडे का लो पहली कबड्डी तारे ने पाई है शामला जा रंग नथोके पिंड बड़ा मशहूर पिंड है लो आपां धारबल करदे हां और साडा वीर सरजीत सिंह जी रिंपी रिपी कोलिया जी सरजीत सिंह जी रिपी कोलिया कलां 10,000 की राशि दी है वह भी इस टूरनामेंट नूं लाइव देखण लई जुड़े हुए ने अज दा इह टूरनामेंट www.kabaddi365.com ते सारी दुनिया दे विच लाइव किया जा रहा है सो अज दे दिन दी सारे नगर वासियों नूं मुबारकबाद आ सारे क्लब वाले वीरां नूं जिन्हां दी वड्डी मेहनत सदका तुसीं अज दा टूरनामेंट देखण जा रहे हैं बाबा केर सिंह कलाबा दा वड्डा योगदान है लो सामने वेखदे ने मुंडा नथोक वाला शानदार जफा ला के अंक अपनी टीम दे उत्ते जोड़दा होया अगलियां टीमां नूं बेनती टीमां तैयार होकर जल्दी आउणगियां इस तों अगले मुकाबले दीआं टीमां लो सामने रौली वाले गबरू की पाई हुई कबड्डी है दूसरे पासे नथोके पिंड बड़ा मशहूर पिंड है रिक्की मास्टर उन्हां दा नाम चल रहा है कबड्डी के खेड मैदान सोने हुई वधिया खिडारी है तारी हुई ही लो सामने आओ एस एस नथोक वाले मुंडे लगी हुई कैंची है भी खेडदा कबड्डी मुंडा पहली कौडी पाई होवे पैंदी रेड वेख ताड़ी दर्शकों वजाई होवे इक जोर नाल लैके जदों अंक मुंडा आण हंदिया दे विच वड़दा फिर दिल गभरू दा उड़ जुड़ जो करदा फिर दिल गभरू दा लो इधरों तारे ने कबड्डी पाई है नथोक वाले गभरू ने बाट चलो वर्दे च इस गभरू ने भी अपनी खेड का सोड़ा प्रदर्शन किया है पंजाब के टूरनामेंटा च
ਲੋ ਨੱਥੋ ਕਾਲਾ ਤਾਰਾ ਖੇਡ ਦੇ ਮੈਦਾਨ ਵਿੱਚ ਵਾਧਾ ਹੋਇਆ ਸ਼ਾਮਲਾ ਜਾਂ ਰੰਗ ਦੂਸਰੇ ਪਾਸੇ ਰੌਲੀ ਵਾਲਾ ਲਓ ਸਾਹਮਣੇ ਵੇਖਦੇ ਵੀ ਅਸਤ ਫੜਿਆ ਗਿੱਟਾ ਹੁੰਦੀ ਬੱਲੇ ਬੱਲੇ ਉੜਦੀ ਹੋਈ ਧੂੜ ਛੂਹਦੀ ਅਸਮਾਨਾਂ ਨੂੰ ਸੱਟਾਂ ਫੇਟਾਂ ਤੋਂ ਬਚਾਈ ਮੇਰੇ ਮਾਲਕਾ ਇਹਨਾਂ ਗੱਭਰੂ ਜਵਾਨਾਂ ਨੂੰ ਸੱਟਾਂ ਫੇਟਾਂ ਤੋਂ ਬਚਾਈ ਮੇਰੇ ਮਾਲਕਾ ਇਹਨਾਂ ਗੱਭਰੂ ਜਵਾਨਾਂ ਨੂੰ ਇੱਕ ਪਾਸੇ ਅਜਮੇਰ ਸਿੰਘ ਆਲਮ ਵਾਲਾ ਦੂਸਰੇ ਪਾਸੇ ਵੇਖਦੇ ਹਾਂ ਬਾਗਟ ਸਿੰਘ ਜੀ ਢਿਲਮਾ ਵਾਲਾ ਤੇ ਦਰਦ ਸਪਰੇਅ ਜਿਹੜੀ ਗਰਾਊਂਡ ਵਿੱਚ ਪਹੁੰਚਦੀ ਕਰ ਦਿਓ ਜੀ ਸਟੋਪ ਅੱਜ ਨਹੀਂ ਜੀ ਰੂਟਰ ਰੂਟਰ ਚੱਲਿਆ ਕਿ ਨਹੀਂ ਜੀ ਰੂਟਰ ਬੇਨਤੀ ਹੈ ਜੀ ਰੂਟਰ ਲਾਓ ਜੀ ਜਾਂ ਫਿਰ ਘੜੀ ਪਹੁੰਚਦੀ ਕਰੋ ਗਰਾਊਂਡ ਵਿੱਚ ਫਿਰ ਘੜੀ ਦਿਓ ਜੀ ਇੱਕ ਰੇਸ਼ਮ ਫੁੱਲੇ ਵਾਲਾ ਜੀ ਸਟੋਪ ਅੱਜ ਕਿੱਥੇ ਆ ਸਮਾਂ ਲਾਉਣਾ ਇੱਥੇ ਤਾਂ ਰੂਟਰ ਲੱਗਾ ਕਿਤੇ ਰੂਟਰ ਨਹੀਂ ਚੱਲਦਾ ਹਜੇ ਬੇਨਤੀ ਹੈ ਵੀ ਘੜੀ ਜਿਹੜੀ ਪਹੁੰਚਦੀ ਮਾਸਟਰ ਜੀ ਕਰ ਦਿਓ ਜੀ ਗਰਾਊਂਡ ਵਿੱਚ ਲਾ ਬਹੁਤ ਸੋਹਣਾ ਚੱਲਦਾ ਮੁਕਾਬਲਾ ਲਓ ਜਸ ਦੀ ਪਾਈ ਹੋਈ ਕਬੱਡੀ ਹੈ ਨੱਥੋ ਕਾਲੇ ਜਸ ਨੇ ਪਾਤੀ ਕਬੱਡੀ ਦੇ ਸਾਹਮਣੇ ਰੌਲੀ ਵਾਲੇ ਚਾਰ ਜਾਫੀ ਹੈ ਕੌਣ ਵੱਧ ਕੇ ਟਰਾਈ ਕਰਦਾ ਹੈ ਵੀ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ ਖੇਡੀ ਜਾਂਦੀ ਲਾ ਕੇ ਪੂਰਾ ਹੈ ਤਾਨ ਮਿੱਤਰੋ ਕਬੱਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ ਕਬੱਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ ਜਿੱਥੇ ਗਏ ਪੰਜਾਬੀ ਲੈ ਕੇ ਨਾਲ ਕਬੱਡੀ ਨੂੰ ਜੁਗਾਂ ਜੁਗਾਂ ਤੋਂ ਕਰਦੇ ਆਏ ਪਿਆਰ ਕਬੱਡੀ ਨੂੰ ਜਿੱਥੇ ਗਏ ਪੰਜਾਬੀ ਲੈ ਕੇ ਨਾਲ ਕਬੱਡੀ ਨੂੰ ਭਾਵੇਂ ਸੱਤ ਸਮੁੰਦਰਾਂ ਤੋਂ ਬਾਹਰ ਬੈਠੇ ਆ ਸਾਡੇ ਪੰਜਾਬੀ ਭਰਾ ਪਰ ਇਸ ਕਬੱਡੀ ਨੂੰ ਪਿਆਰ ਕਰਦੇ ਆ ਇਸ ਤੋਂ ਅਗਲਾ ਮੈਚ ਫੁੱਲੇਵਾਲਾ ਤੇ ਥੱਲੇ ਕੇ ਤੁਹਾਡੇ ਨਗਰ ਦੇ ਖਿਡਾਰੀਆਂ ਨੂੰ ਬੇਨਤੀ ਖਿਡਾਰੀ ਤਿਆਰ ਹੋ ਜਾਣ ਜਲਦੀ ਫੁੱਲੇਵਾਲਾ ਤੇ ਥੱਲੇ ਕੇ ਇਸ ਤੋਂ ਅਗਲਾ ਮੈਚ ਫੁੱਲੇਵਾਲਾ ਤੇ ਥੱਲੇ ਕੇ ਦੇ ਵਿਚਕਾਰ ਖੇਡਿਆ ਜਾਣਾ ਹੈ ਕੱਲਕਲਾਂ ਤੇ ਡਾਲੇ ਦੀਆਂ ਟੀਮਾਂ ਵਜਨ ਕਰਾ ਕੇ ਗਰਾਊਂਡ ਦੇ ਵਿੱਚ ਪਹੁੰਚਣਗੀਆਂ ਜਲਦੀ ਇਸ ਤੋਂ ਅਗਲਾ ਮੈਚ ਫੁੱਲੇਵਾਲਾ ਤੇ ਥੱਲੇ ਕੇ ਪਿੰਡ ਵਾਲੇ ਖਿਡਾਰੀਆਂ ਨੂੰ ਬੇਨਤੀ ਵੀ ਤਿਆਰੀ ਫੜ ਲਓ ਫੁੱਲੇਵਾਲੀਓ ਤਿਆਰੀ ਖਿੱਚ ਲਓ ਕੱਲਕਲਾਂ ਤੇ ਡਾਲੇ ਦਾ ਮੈਚ ਹੋਣਾ ਫੁੱਲੇਵਾਲਾ ਤੇ ਥੱਲੇ ਕੇ ਦੀਆਂ ਟੀਮਾਂ ਤਿਆਰ ਰਹਿਣਗੀਆਂ ਲਓ ਤਾਰੇ ਨੇ ਫਿਰ ਕਬੱਡੀ ਪਾਈ ਹੈ ਅੱਗੇ ਵੱਧ ਕੇ ਤਾਰੇ ਦੀ ਪਾਈ ਹੋਈ ਕਬੱਡੀ ਨੱਥੋ ਕੇ ਪਿੰਡ ਬੜਾ ਮਸ਼ਹੂਰ ਪਿੰਡ ਹੈ ਗੁਆਂਢੀ ਪਿੰਡ ਹੈ ਹੱਦਾਂ ਸਰਹੱਦਾਂ ਰਲਦੀਆਂ ਕਹਿੰਦੇ ਦਾਤੀਆਂ ਰੰਬਿਆਂ ਦਾ ਲੈਣ ਦੇਣ ਆਪਣਾ ਨੱਥੋ ਕਾਲੇ ਦੇ ਨਾਲ ਇੱਕੋ ਜਿਹਾ ਰੰਗ ਹੋ ਜੇ ਮੁੜ ਕੇ ਰੁਪਈਆਂ ਦਾ ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਈਆਂ ਦਾ ਲਓ ਸਾਹਮਣੇ ਇਹ ਗੱਭਰੂ ਜਿੰਦਰੀ ਕਬੱਡੀ ਪਾ ਰਿਹਾ ਹੈ ਗੁਰਵਿੰਦਰ ਸਿੰਘ ਲਓ ਬਾਜਾਂ ਵਾਲੇ ਸ਼ਹਿਨਸ਼ਾਹ ਦੀ ਬਖਸ਼ੀ ਹੋਈ ਸਿੱਖੀ ਬਰਕਰਾਰ ਹੈ ਚਿੱਟਾ ਰੁਮਾਲ ਕਹਿੰਦੇ ਵੀ ਨੰਨੀ ਗੋਪਾਲਪੁਰ ਜੀ ਮੁੰਡੇ ਦੇ ਚਿੱਟਾ ਰੁਮਾਲ ਬੜਾ ਫੜਦਾ ਗੁਰਵਿੰਦਰ ਸਿੰਘ ਨੇ ਕਬੱਡੀ ਪਾਈ ਤੇ ਸਮਾਂ ਜਿਹੜਾ ਪੂਰਾ ਹੋ ਚੁੱਕਾ ਮਾਸਟਰ ਜੀ ਦੱਸ ਰਹੇ ਨੇ ਕਈ ਟੀਮ ਜਿੱਤ ਗਈ ਜੀ ਚੱਲਦੇ ਮੈਚ ਚੋਂ ਨੱਥੋ ਕੋਈ ਜਿੱਤ ਗਈ ਜੀ ਨੋਟ ਕਰ ਲਓ ਸਟੇਜ ਤੇ ਨੱਥੋ ਕਹਿੰਦੀ ਟੀਮ ਜਿਹੜੀ ਅੱਜ ਦੇ ਨੱਥੋ ਕੇ ਏ ਜੀ ਇਹ ਲਿਖ ਲਓ ਨਾਲ ਧਿਆਨ ਦਿਓ ਦੋ ਟੀਮਾਂ ਨੱਥੋ ਕੇ ਦੀਆਂ ਨੱਥੋ ਕੇ ਏ ਦੀ ਟੀਮ ਜੇਤੂ ਹੈ ਫੁੱਲੇਵਾਲਾ ਤੇ ਥੱਲੇ ਕੇ ਟੀਮਾਂ ਕਿਉਂ ਨਹੀਂ ਆ ਰਹੀਆਂ ਜਲਦੀ ਆਉਣ ਖਿਡਾਰੀ ਫੁੱਲੇਵਾਲਾ ਤੇ ਥੱਲੇ ਕੇ ਇਹ ਟੀਮਾਂ ਜਲਦੀ ਆਉਣਗੀਆਂ ਕੱਲਕਲਾਂ ਤੇ ਡਾਲਾ ਇਹ ਟੀਮਾਂ ਜਲਦੀ ਆਉਣਗੀਆਂ ਕੱਲਕਲਾਂ ਤੇ ਡਾਲਾ ਜੀ ਪਹਿਲੇ ਮੈਚ ਚੋਂ ਨੱਥੋ ਕੇ ਏ ਦੀ ਟੀਮ ਜਿਹੜੀ ਜੇਤੂ ਰਹੀ ਹੈ ਨੱਥੋ ਕੇ ਏ ਦੀ ਟੀਮ ਆ ਜੇਤੂ ਰਹੀ ਹੈ ਫੁੱਲੇਵਾਲਾ ਤੇ ਥੱਲੇ ਕੇ ਥੱਲੇਕਾਂ ਦੀ ਟੀਮ ਪਹੁੰਚ ਚੁੱਕੀ ਆ ਫੁੱਲੇ ਵਾਲਿਆਂ ਨੂੰ ਮੇਰੀ ਬੇਨਤੀ ਪਿੰਡ ਵਾਲਿਓ ਜਲਦੀ ਆ ਜਾਓ ਜੀ ਪਿੰਡ ਵਾਲਿਓ ਤੁਹਾਡਾ ਇੰਤਜ਼ਾਰ ਨਹੀਂ ਕਰਨਾ ਗਾ ਬੇਨਤੀ ਹੈ ਹਾਂ ਅਗਲੀਆਂ ਟੀਮਾਂ ਨੂੰ ਬੇਨਤੀ ਕੱਲਕਲਾਂ ਤੇ ਡਾਲਾ ਜਲਦੀ ਪਹੁੰਚਣ ਗਈਆਂ ਕੱਲਕਲਾਂ ਤੇ ਡਾਲਾ ਨਾਲ ਹੀ ਮੇਰੀ ਬੇਨਤੀ ਦਰਵੇਸ਼ ਕਲੱਬ ਖੋਟੇ ਤੇ ਨੱਥੋ ਕੇ ਵੀ ਘੋਲੀਆ ਕਲਾਂ ਤੇ ਡੇਰਾ ਝਿੜੀ ਥਰਾਜ ਦੀਆਂ ਟੀਮਾਂ ਤਿਆਰ ਰਹਿਣਗੀਆਂ ਭਾਗਪੁਰ ਗਗੜੇ ਦਾ ਮੈਚ ਆਜ਼ਾਦ ਕਲੱਬ ਕਾਲਖੁਰ ਦੇ ਨਾਲ ਆਜ਼ਾਦ ਕਲੱਬ ਕੱਲ ਦੇ ਨਾਲ ਜਿਹੜਾ ਮੁਕਾਬਲਾ ਭਾਗਪੁਰ ਗਗੜੇ ਦਾ ਹੈ ਹਾਂਜੀ ਕੱਲਕਲਾਂ ਤੇ ਡਾਲੇ ਦੀਆਂ ਟੀਮਾਂ ਤਿਆਰ ਰਹਿਣਗੀਆਂ ਥੱਲੇਕਾਂ ਦੇ ਖਿਡਾਰੀ ਪੁੱਜੇ ਹੋਏ ਤੇ ਮੇਰੀ ਬੇਨਤੀ ਪਿੰਡ ਦੇ ਖਿਡਾਰੀ ਆਪਣੇ ਲਓ ਜੀ ਫੁੱਲੇਵਾਲੇ ਦੀ ਟੀਮ ਵੀ ਪਹੁੰਚ ਚੁੱਕੀ ਹੈ ਇੱਕ ਪਾਸੇ ਆਪਣੇ ਨਗਰ ਦੀ ਟੀਮ ਦੂਸਰੇ ਪਾਸੇ ਵੇਖਦੇ ਆ ਥੱਲੇਕੇ ਵੀ ਬੜਾ ਪਿੰਡ ਬੜਾ ਮਸ਼ਹੂਰ ਆ ਮਹਿਤੇ ਹੋਣਾ ਥੱਲੇ ਕਾਲੇ ਮਹਿਤੇ ਨੇ ਬੜੀ ਤਗੜੀ ਕਬੱਡੀ ਖੇਡੀ ਜਦੋਂ ਪੁਰਾਣੇ ਕਬੱਡੀ ਦੇ ਵਰਕੇ ਫੁੱਲਦੇ ਆ ਤਾਂ ਉਹ ਨਾ ਖਿਡਾਰੀਆਂ ਦਾ ਜਿਗਰ ਆਉਂਦਾ ਤੇ ਜਲਦੀ ਟਾਸ ਕਰੋ ਫੁੱਲੇਵਾਲੇ ਕਿਉਂ ਸਾਰੇ ਆ ਜਾਓ ਜਲਦੀ ਕਿਹੜਾ ਰਹਿ ਗਏ ਦਰਵੇਸ਼ ਕਲੱਬ ਖੋਟੇ ਤੇ ਨੱਥੋ ਕੇ ਵੀ ਤਿਆਰ ਰਹਿਣਗੇ ਕੱਲਕਲਾਂ ਤੇ ਡਾਲਾ ਇਹ ਟੀਮਾਂ ਤਿਆਰ ਰਹਿਣਗੀਆਂ ਕੱਲਕਲਾਂ ਤੇ ਡਾਲਾ
लो हुण जिहड़ा आपां मुकाबला तकन जा रहे हैं, एक पासे अपने पिंड दी टीम है फुल्लेवाले दी, ते दूसरे पासे धल्ले के जिला मोगे दीआं दोनों टीमां बड़ियां मशहूर टीमां है। पर अज पता लगूगा खेड दे मैदान विच किने किन्नी मेहनत लाई है, खादियां खुराकां लाइया, मेहनतां ने बड़ियां, ताइयों तां समानां विच गुड्डियां ने चढ़ियां। पहलां कोचां दीआं मारां पैण सहणियां, फिर ही मैदानां विच कौम लक बड़ियां है पैणियां। हेलो हेलो जिने स्पेयर खिलाड़ी है जिहड़े बॉक्स बने पिछले पासे बॉक्सां च बैठणगे, ध्यान दे नाल नोट करो। पहली कबड्डी लो थल्ले कर लो, ये मुंडा बंता कबड्डी दे खेड मैदान दे विच बंते ने पहली कबड्डी अपने हिस्से दी पाई होई है। लो सामने फुल्लेवाला पिंड केड़ा गभरू अगे बढ़ के जफा मारदा, अज फुल्लेवाले दी धरती ते रौनकां लगियां होईयां। लो पिंडा आओ सामने वेखदे फुल्लेवालिया पिंडा ट्राई करदा है, पर अंक बंते ने ਧੱਲੇ ਕਾ ਦੀ ਟੀਮ ਦੇ ਸੇ ਜੋੜ ਪਾਈ। ਬਹੁਤ ਵਧੀਆ ਮੁਕਾਬਲਾ ਚੱਲਦਾ ਹੋਇਆ, ਅਗਲੀ ਕਬੱਡੀ ਪਾਉਣ ਦੇ ਲਈ ਫੁੱਲਿਆ ਗਿਆ ਗੱਭਰੂ ਫੇਰਾ ਇਹ ਜੱਸਾ। ਲਓ ਤਾੜੀ ਮਾਰਦੇ ਜੱਸੇ ਦੇ ਨਾਂ ਤੇ ਫੁੱਲਿਆ ਲਿਓ, ਇਹ ਤੁਹਾਡੇ ਪਿੰਡ ਦਾ ਖਿਡਾਰੀ ਮੁੰਡਾ ਤੇਜ ਤਰਾਕ, ਆਓ ਦੇਖਦੇ ਲਈ ਆਓ ਘੋੜੀ ਵਾਂਗੂ ਆਉਂਦਾ ਭੱਜਿਆ ਜੱਸਾ। ਬਹੁਤ ਹੀ ਸ਼ਾਨਦਾਰ ਅੰਕ ਆਪਣੀ ਟੀਮ ਦੇ ਇਸੇ ਜੋੜਦਾ ਹੋਇਆ ਫੁੱਲਿਆਲੇ ਪਿੰਡ ਦਾ ਗੱਭਰੂ ਜੱਸਾ ਅੰਕ ਆਪਣੀ ਟੀਮ ਦੇ ਸੇ ਜੋੜਦਾ ਹੈ। ਅਗਲੀਆਂ ਟੀਮਾਂ ਨੂੰ ਬੇਨਤੀ, ਕਲਕਲਾਂ ਤੇ ਡਾਲੇ ਦੀ ਟੀਮ ਨੂੰ ਮੇਰੀ ਬੇਨਤੀ, ਟੀਮਾਂ ਤਿਆਰ ਰਹਿਣਗੀਆਂ। ਕਲਕਲਾਂ ਤੇ ਡਾਲਾ ਸਾਢੇ ਦਸ ਜਾਂ ਗਿਆਰਾਂ ਪੁਆਇੰਟ ਜਿਹੜੀ ਟੀਮ ਦੇ ਪਹਿਲਾਂ ਹੋਣਗੇ ਉਹ ਟੀਮ ਦੇ ਮੈਚ ਜਿੱਤ ਜਾਣਾ ਹੈ। ਸਾਢੇ ਦਸ ਗਿਆਰਾਂ ਨੰਬਰ ਆ ਜੀ, ਇਹ ਨੋਟ ਕਰ ਲਓ ਸਾਰੇ ਖਿਡਾਰੀ। ਕਬੱਡੀ ਹੀ ਅਗਲੀ ਕਬੱਡੀ ਬੰਤਾ ਪਾਉਣ ਦੇ ਲਈ ਵਧਿਆ ਹੋਇਆ ਅੱਗੇ ਖੇਡ ਦੇ ਮੈਦਾਨ ਵਿੱਚ ਬੰਤੇ ਦੀ ਪਾਈ ਕਬੱਡੀ ਹੈ। ਕਿਹੜਾ ਸ਼੍ਰੀ ਮਾਨ ਦਾ ਬਾਬਰ ਸ਼ੇਰ ਪੁੱਤਵਾਦ ਕੇ ਜੱਫਾ ਮਾਰੇਗਾ। ਲਓ ਸਾਹਮਣੇ ਬਹੁਤ ਸੋਹਣੀ ਟਰਾਈ ਕੀਤੀ ਤੇ ਅੰਕ ਬੰਤੇ ਨੇ ਧੱਲੇ ਕਾ ਦੀ ਟੀਮ ਦੇ ਉੱਤੇ ਜੋੜਤਾ ਹੈ। ਵੀ ਆ ਗਏ ਨੇ ਖਿਡਾਰੀ, ਵੇਖੋ ਖਿੱਚ ਕੇ ਤਿਆਰੀਆਂ ਤੇ ਮਿਹਨਤਾਂ ਦੇ ਨਾਲ ਵੇਖੋ ਬਾਡੀਆਂ ਸ਼ਿੰਗਾਰੀਆਂ। ਲੱਗੂਗਾ ਮੈਦਾਨ ਵਿੱਚ ਜੋਰ ਚੋਟੀ ਅੱਡੀ ਦਾ, ਕੌਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਕਬੱਡੀ ਦਾ, ਕੌਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਕਬੱਡੀ ਦਾ। ਆ ਮੁੰਡਾ ਟੈਂਗੋ ਕਬੱਡੀ ਦੇ ਖੇਡ ਮੈਦਾਨ ਵਿੱਚ ਫੁੱਲਿਆ, ਟੈਂਗੋ ਖੇਡ ਦੇ ਮੈਦਾਨ ਚ ਵਧਾ ਹੋਇਆ। ਦੂਸਰੇ ਪਾਸੇ ਧੱਲੇ ਕੇ ਪਰ ਕੀ ਫੈਸਲਾ ਹੈ, ਐਸੋ ਅਜਮੇਰ ਸਿੰਘ ਆਲਮ ਵਾਲਾ ਦੱਸਦਾ ਵੀ ਡਬਲ ਟਰੈਕ ਹੋ ਚੁੱਕਿਆ ਹੈ। ਟੈਕਨੀਕਲ ਪੁਆਇੰਟ ਅਜਮੇਰ ਆਲਮ ਵਾਲਾ ਆਪਣੇ ਸਮੇਂ ਦਾ ਮਹਾਨ ਕਬੱਡੀ ਦਾ ਖਿਡਾਰੀ ਵਿਸ਼ੇਸ਼ ਤੌਰ ਤੇ ਬੁੱਝਾ ਹੈ। ਦੂਸਰੇ ਪਾਸੇ ਪ੍ਰਗਟ ਢਿਲਮਾ ਵਾਲਾ ਨਿਮਾ ਭੋਡੀਪੁਰੀਆ ਬੁੱਝਾ ਹੋਇਆ ਹੈ। ਮੈਂਬਰਸ਼ਿਪ ਦੀਆਂ ਸੌਵਾਂ ਦੇ ਲਈ ਗੁਰਜੀਤ ਲੰਘਿਆਣਾ, ਲਓ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਾਂਗੇ। ਅਗਲੀ ਕਬੱਡੀ ਪਾਉਣ ਦੇ ਲਈ ਸਾਹਮਣੇ ਫਿਰ ਬੰਤਾ ਸਿੰਘ ਔਰ ਧੱਲੇ ਕੇ ਪਿੰਡ ਦਾ ਕਬੱਡੀ ਦੇ ਮੈਦਾਨ ਦੇ ਚੱਲਦਾ ਹੋਇਆ ਚਾਰ ਵੀਰਾਂ ਤੇ ਬੋਲਿਆ ਹੈ ਧਾਵਾ, ਤੇ ਇਸ ਵਕਤ ਕੀ ਫੈਸਲਾ ਹੈ ਰੈਫਰੀ ਦੀ ਵਿਸਲ ਜਿਹੜੀ ਦੱਸ ਰਹੀ ਹੈ। ਹਾਂਜੀ ਕਲੀ ਵਾਲੇ ਸੇਵਾਦਾਰ ਨੂੰ ਬੇਨਤੀ ਹੈ ਕਲੀ ਪਾ ਦੇ, ਮਗਰਲੇ ਪਾਸੇ ਕਲੀ ਪਾ ਦੇ। ਲਓ ਸਾਹਮਣੇ ਜੱਸੇ ਨੇ ਫਿਰ ਕਬੱਡੀ ਪਾਈ ਹੈ, ਇੱਕ ਗਲ ਚ ਤਵੀਤ ਪਾਇਆ, ਇੱਕ ਡੌਲੇ ਤੇ ਬੰਨਿਆ, ਵਿੱਕੀ ਨੇ ਲਿਪ ਕੇ ਭੜੋਲੇ ਵਿੱਚ ਪਾ ਲਿਆ ਤਵੀਤਾਂ ਵਾਲਿਆ, ਵੀ ਅੱਜ ਕੱਲ ਮਿਲਦਾ ਨੀ, ਕਿਨੇ ਲਿਪ ਕੇ ਭੜੋਲੇ ਵਿੱਚ ਪਾ ਲਿਆ ਤਵੀਤਾਂ ਵਾਲਿਆ, ਵੀ ਅੱਜ ਕੱਲ ਮਿਲਦਾ। ਆਓ ਵੇਖਦੇ ਵੀ ਜੱਸਾ ਮੁੰਡਾ ਬੜਾ ਤੇਜ਼ ਤਰਾਕ ਧਾਰੀ ਹੈ, ਚੁਸਤੀ ਫੁਰਤੀ ਦਾ ਮਾਲਕ, ਅੰਕ ਆਪਣੀ ਟੀਮ ਦੇ ਇਸੇ ਜੋੜਦਾ ਹੋਇਆ। ਲੈ ਪਾ ਵੀ ਕਬੱਡੀ ਧੱਲੇ ਕਾਲਿਆ, ਅਗਲੀ ਕਬੱਡੀ ਧੱਲੇ ਕਾਲਾ, ਬੰਤਾ ਸਿੰਘ ਕਬੱਡੀ ਦੇ ਮੈਦਾਨ ਵਿੱਚ ਵਾਧਾ ਹੋਇਆ ਤੇ ਚਾਰ ਜਾਫੀ ਫੁੱਲੇ ਵਾਲੇ ਪਿੰਡ ਦੇ ਆ। ਕੌਣ ਵੱਧ ਕੇ ਸ਼੍ਰੀਣੀ ਮਾਨ ਦਾ ਬੱਬਰ ਸ਼ੇਰਪੁੱਤ ਟਰਾਈ ਕਰਦਾ ਹੈ, ਪਰ ਹਲਕਾ ਟੈਕ ਲਾ ਕੇ ਅੰਕ ਬੰਤੇ ਨੇ ਆਪਣੀ ਟੀਮ ਦੇ ਸੇ ਜੋੜਤਾ ਹੈ। ਅਗਲੀਆਂ ਟੀਮਾਂ ਨੂੰ ਬੇਨਤੀ, ਟੀਮਾਂ ਲੇਟਾ ਹੁਣ ਕਲਕਲਾਂ ਤੇ ਡਾਲਾ
ਕੱਲ ਕਲਾਂ ਤੇ ਡਾਲੇ ਦੀ ਟੀਮ ਵੀ ਬੇਨਤੀ ਕੀਤੀ ਮੈਂ ਜਲਦੀ ਆਉਣਗੀਆਂ ਗਰਾਊਂਡ ਦੇ ਵਿੱਚ ਕੱਲ ਕਲਾਂ ਤੇ ਡਾਲਾ ਇਸ ਤੋਂ ਅਗਲਾ ਮੈਚ ਤੁਹਾਡਾ ਹੈ ਕਬੱਡੀ ਓਪਨ ਦੀਆਂ ਜਿੰਨੀਆਂ ਵੀ ਟੀਮਾਂ ਪਹੁੰਚਣੀਆਂ ਸਾਰੇ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਉਹ ਟੀਮਾਂ ਆਪੋ ਆਪਣੀਆਂ ਜਲਦ ਐਂਟਰ ਕਰਾਉਣਗੇ ਕਬੱਡੀ ਓਪਨ ਦੀਆਂ ਜਿੰਨੀਆਂ ਵੀ ਟੀਮਾਂ ਪੁੱਜੀਆਂ ਹੋਈਆਂ ਲਓ ਟੈਂਗੋ ਫੁੱਲੇ ਵਾਲੇ ਪਿੰਡ ਦਾ ਉੱਡੂ ਉੱਡੂ ਕਰਦੀ ਹੋਈ ਜਵਾਨੀ ਤੇ ਸਾਂਭਿਆ ਸਰੀਰ ਟੈਂਗੋ ਨੇ ਬਹੁਤ ਸੋਹਣਾ ਅੰਕ ਆਪਣੀ ਟੀਮ ਦੇ ਸੇ ਜੋੜਤਾ ਹੈ ਜਿਵੇਂ ਰਸੂਲਪੁਰੀ ਆ ਟੈਂਗੋ ਬੜਾ ਮਸ਼ਹੂਰ ਹੈ ਇਹ ਵੀ ਫੁੱਲੇ ਵਾਲੇ ਪਿੰਡ ਦਾ ਟੈਂਗੋ ਅੰਕ ਆਪਣੀ ਟੀਮ ਦੇ ਸੇ ਜੋੜਦਾ ਹੈ ਤਾਂ ਵੀ ਬੰਤਾ ਸਾਹਿਬ ਕਬੱਡੀ ਧੱਲੇ ਕੇ ਪਿੰਡ ਆ ਤਾਂ ਉਸ ਸਾਹਮਣੇ ਮਹਿਤੇ ਹੋਣਾ ਦਾ ਪਿੰਡ ਹੈ ਚਰਨੇ ਦਾ ਨਾਂ ਚੱਲਦਾ ਇੱਕ ਕਬੱਡੀ ਦੇ ਖੇਡ ਮੈਦਾਨਾਂ 'ਚ ਕਬੱਡੀ ਓਪਨ ਦਾ ਖਿਡਾਰੀ ਪਰ ਇਹ ਬਾਹਰ ਦਾ ਬੜਾ ਮਸ਼ਹੂਰ ਖਿਡਾਰੀ ਬੰਤਾ ਸਿੰਘ ਥੋੜੀ ਸੱਟ ਮਹਿਸੂਸ ਕਰਦਾ ਹੈ ਦੋਨੇ ਗਿੱਟਿਆਂ ਤੇ ਪੱਟੀਆਂ ਲੱਗੀਆਂ ਲਓ ਸਭ ਨੇ ਪਾਈ ਹੋਈ ਕਬੱਡੀ ਤੇ ਫੁੱਲੇ ਵਾਲੇ ਪਿੰਡ ਦਾ ਰੇਸ਼ਮ ਦਾ ਪਿੰਡੂ ਕੌਣ ਵੱਧ ਕੇ ਜਫਾ ਮਾਰਦਾ ਹੈ ਲਓ ਸਾਹਮਣੇ ਵੇਖਦੇ ਵੀ ਐਸੇ ਮੁਕਾਬਲਾ ਸਕਦਾ ਭਰਿਆ ਲੱਕ ਦਾ ਕਲਾਵਾ ਹੋ ਗਈ ਬੱਲੇ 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 ਇਹ ਮੁੰਡਾ ਕਾਰਜਾ ਤਾੜੀ ਮਾਰਦੇ ਕੋਈ ਇਤਨਾ ਤੇ ਕਾਰਜ ਦੇ ਵਾਕਈ ਮੁੰਡੇ ਨੇ ਕਾਰਜ ਸ਼ੁੱਧ ਕੀਤੇ ਹੈ ਨਾ ਵੀ ਕਾਰਜਾ ਮਾਸਟਰ ਜੀ ਤੇ ਕੰਮ ਵੀ ਮੁੰਡਾ ਕਾਰਜ ਸ਼ੁੱਧ ਕਰ ਗਿਆ ਹੈ ਬਹੁਤ ਸੋਹਣਾ ਜਫਾ ਲਾ ਕੇ ਕਾਰਜ ਨੇ ਫੁੱਲਿਆਂ ਦੀ ਟੀਮ ਦੇ ਇਸੇ ਅੰਕ ਜੋੜਤਾ ਤੇ ਬੱਲੇ ਬੱਲੇ ਕਰਵਾਤੀ ਬੱਲੇ ਬੱਲੇ ਹੋ ਗਈ ਗੱਭਰੂ ਦਲੇਰਾਂ ਦੀ ਖੇਡ ਹੈ ਕਬੱਡੀ ਮਾਂ ਦੇ ਬਾਬਰ ਸ਼ੇਰਾਂ ਦੀ ਬੱਲੇ ਬੱਲੇ ਹੁੰਦੀ ਗੱਭਰੂ ਦਲੇਰਾਂ ਦੀ ਲਓ ਸਾਹਮਣੇ ਫਿਰ ਜੱਸੇ ਨੇ ਪਾਈ ਕਬੱਡੀ ਪਰ ਬਰਾਬਰ ਭਾਜੀ ਮੋੜਨ ਵਾਲੀ ਗੱਲ ਬਣੀ ਹੈ ਤਾਂ ਵੀ ਮੋਹ ਤੋੜ ਲਿਆ ਮੁੱਖ ਮੋੜ ਲਿਆ ਸਾਨੂੰ ਛੱਡ ਅਲੜਾ ਬੇਕਦਰਾ ਗੈਰਾਂ ਨਾਲ ਨਾਤਾ ਜੋੜ ਲਿਆ ਹੁਣ ਤੇਰੀ ਜਦ ਨਾਲ ਵੇਖੀ ਅਸੀਂ ਵੀ ਕੰਡੇ ਕੱਢਾਂਗੇ ਤੂੰ ਜੋ ਵੀ ਕਰਨਾ ਕਰ ਲਈ ਵੰਝ ਬਰਾਬਰ ਕੱਢਾਂਗੇ ਇਹਨੂੰ ਕਹਿੰਦੇ ਬਰਾਬਰ ਵੰਝ ਕੱਢਣ ਵਾਲੀ ਗੱਲ ਬਣੀ ਹੈ ਇੱਧਰ ਵੀ ਜੱਫਾ ਲੱਗਿਆ ਏ ਇੱਧਰ ਵੀ ਲੱਗਦਾ ਤੇ ਇੱਕੀਆਂ ਦੀ ਇਕੱਤੀ ਤੇ ਇਕੱਤੀਆਂ ਦੀ 51 ਫੁੱਲੇ ਵਾਲੀ ਤੁਸੀਂ ਪਾਉਣੀ ਹੈ ਜੱਫਾ ਲਾ ਕੇ ਬਰਾਬਰ ਦਾ ਹੁਣ ਕਿਹੜਾ ਸ਼੍ਰੀਮਾਨ ਦਾ ਕਾਰਜ ਗੁਰਵਿੰਦਰ ਸਿੰਘ ਹਰ ਤਿਆਰੀ ਆਓ ਵੇਖਦੇ ਮੁੰਡਾ ਗੁਰਵਿੰਦਰ ਸਿੰਘ ਫੇਰ ਟਰਾਈ ਕਰਦਾ ਹੋਇਆ ਪਰ ਅੰਕ ਬੰਤਾ ਸਿੰਘ ਆਪਣੀ ਟੀਮ ਦੇ ਹਿੱਸੇ ਥੱਲੇ ਕਹਿੰਦੇ ਹਿੱਸੇ ਜੋੜਦਾ ਹੈ ਮੁੰਡਾ ਹੈਲੋ ਜੀ ਚੱਕੰਗ ਜੀ ਵਾਹਿਗੁਰੂ ਜੀ ਹੈਲੋ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ ਜੋ ਵੱਡੀ ਜ਼ਿੰਮੇਵਾਰੀ ਸਾਂਭ ਰਹੇ ਨੇ ਲਓ ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਫੇਰ ਵਜਾ ਹੋਇਆ ਕੇ ਇਹ ਬੰਤਾ ਸਿੰਘ ਹੈ ਕਬੱਡੀ ਦੇ ਖੇਡ ਮੈਦਾਨ ਦੇ ਵਿੱਚ ਧੱਲੇ ਕੇ ਪਿੰਡ ਦਾ ਲਓ ਹਲਕਾ ਟੈਕ ਲਾਇਆ ਕਾਰਜ ਆਓ ਗਿਆ ਮੁੰਡਾ ਹੱਥ ਲਾ ਕੇ ਮਾਰਦਾ ਛਾਲਾਂ ਤੇ ਅੰਕ ਆਪਣੀ ਟੀਮ ਦੇ ਸੇ ਜੋੜਦਾ ਹੈ ਗੱਭਰੂ ਧੱਲੇ ਕਿਉਂ ਵਾਲਾ ਬਹੁਤ ਸੋਹਣਾ ਅੰਕ ਆਪਣੀ ਟੀਮ ਦੇ ਸੇ ਜੋੜਿਆ ਹੈ ਤਾਂ ਵੀ ਖੂਬਗਾ ਵੱਡੀ ਉਸ ਸਾਹਮਣੇ ਫਿਰ ਅੱਗੇ ਵੱਧਦਾ ਹੋਇਆ ਵੀ ਲੱਗਦੀ ਜਵਾਨੀ ਚੰਗੀ ਹੱਸਦੀ ਖੇਡਦੀ ਸਿਆਣੇ ਕਹਿੰਦੇ ਲੱਗਦੀ ਜਵਾਨੀ ਚੰਗੀ ਹੱਸਦੀ ਖੇਡਦੀ ਜੱਜਦਾ ਵਡੇਪਾ ਜੇ ਸਿਆਣੀ ਗੱਲ ਕਰੇ ਤਾਂ ਇੱਜ਼ਤ ਕੁਵਾਰੀ ਦੀ ਜੇ ਡਰ ਮੰਨੇ ਮਾਪਿਆਂ ਦਾ ਸੂਰਮੇ ਦੀ ਸੋਭਾ ਜੇ ਕਬੱਡੀ ਜੰਗ ਲੜੇ ਤਾਂ ਸੂਰਮੇ ਦੀ ਸੋਭਾ ਜੇ ਮੈਦਾਨੀ ਜੰਗ ਲੜੇ ਤਾਂ ਇਹ ਮੁੰਡਾ ਟੈਂਗੋ ਬਹੁਤ ਸੋਹਣਾ ਅੰਕ ਆਪਣੀ ਟੀਮ ਦੇ ਇਸੇ ਜੋੜਦਾ ਅਜਾਜ ਸਿੰਘ ਫੌਜੀ ਹੁਣੀ ਵੈਰੋ ਕਾਲੇ ਪਹੁੰਚ ਚੁੱਕੇ ਹੈ ਇਹ ਕਬੱਡੀ ਦੇ ਆਸ਼ਿਕ ਕਬੱਡੀ ਦੇ ਸ਼ਦਾਈ ਹੈ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆਪਾਂ ਸਵਾਗਤ ਕਰਦੇ ਇੱਥੇ ਪੁੱਜਣ ਤੇ ਅਰ ਜੀ ਆਖਦੇ ਜੀ ਲੈ ਵੀ ਜਸਿਆ ਫਰ ਤਿਆਰੀ ਕਾਰਜ ਪੁੱਤਰ ਹੱਥਾਂ ਨੂੰ ਮਿੱਟੀ ਮਾਲ ਤੇ ਹੋ ਤਕੜਾ ਬਰਾਬਰ ਦੀ ਭਾਜੀ ਮੋੜੀਏ ਹੁਣ ਵੇਖਦੇ ਵੀ ਪਹਿਲਾ ਮੁਕਾਬਲਾ ਤੁਸੀਂ ਟੱਕਿਆ ਤੇ ਦੂਜਾ ਮੈਚ ਆ 62 ਕਿਲੋ ਦਾ ਤੇ ਤੀਜੇ ਮੈਚ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਕੱਲ ਕਲਾਂ ਤੇ ਡਾਲਾ ਇਹ ਟੀਮਾਂ ਵੀ ਤਿਆਰ ਹੋਣਗੀਆਂ ਕੱਲ ਕਲਾਂ ਤੇ ਡਾਲੇ ਦਾ ਇਸ ਤੋਂ ਅਗਲਾ ਮੈਚ ਹੈ ਟੀਮਾਂ ਤਿਆਰ ਰਹਿਣਗੀਆਂ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਅੱਗੇ ਵਧਿਆ ਹੋਇਆ ਬੰਤਾ ਸਿੰਘ ਗੱਭਰੂ ਧੱਲੇ ਕੇ ਬਣਦਾ ਕੌਣ ਵੱਧ ਕੇ ਜੱਫਾ ਲਾਵੇਗਾ ਜੱਸਾ ਲਾਵੇਗਾ ਜਾਂ ਕਾਰਜ ਕਾਰਜ ਨੇ ਹਲਕਾ ਟੈਕ ਵਾਲੀ ਗੱਲ ਹੈ ਤੇ ਹਲਕਾ ਜਿਹਾ ਟੈਕ ਲਾ ਕੇ ਬੰਤੇ ਨੇ ਅੰਕ ਆਪਣੀ ਟੀਮ ਦੇ ਇਸੇ ਜੋਰ ਤਾਂ ਕੋਈ ਗੱਲ ਨਹੀਂ ਘਬਰਾਓ ਨਾ ਪਿਆਰ ਦੇ ਨਾਲ ਗੁੱਸਾ ਨਹੀਂ ਕਰਨਾ ਗਾਲ ਦੁੱਪਰ ਨਹੀਂ ਕਰਨੀ ਗਰਾਊਂਡ ਦੇ ਉੱਤੇ ਪਿਆਰ ਦੇ ਨਾਲ ਖੇਡਣਾ ਹੈਲੋ ਹੈਲੋ ਹਾਂਜੀ ਲਓ ਬਹੁਤ ਸੋਹਣਾ ਚੱਲਦਾ ਮੁਕਾਬਲਾ ਜੱਸੇ ਦੀ ਪਾਈ ਹੈ ਕਬੱਡੀ ਆ ਰਹੀ ਹੈ ਕਿ ਦੌੜੇ ਤੇ ਤਵੀਤ ਬਣ ਕੇ ਮੁੰਡਾ ਬਣ ਗਿਆ ਕਬੱਡੀ ਦਾ ਖਿਡਾਰੀ ਆਹ ਦੌੜੇ ਤੇ ਤਵੀਤ ਹੰਡੇ ਦੇ ਲੱਗ ਗਿਆ ਕਿ ਮੁਕਾਬਲਾ ਸਿੱਧ ਹੁੰਦਾ ਹੋਇਆ ਹੁੰਦੀ ਬੱਲੇ ਬੱਲੇ ਆਹ ਮੁੰਡਾ ਰਾਮਪੁਰ ਦੀ ਬਸ ਥੋੜਾ ਜਿਹਾ ਹੋ ਗਿਆ ਤੂੰ ਲੇਟ ਮੁੰਡਿਆ ਵੇ ਗੱਡੀ ਹੁਣੇ ਤੁਰੀ ਹੈ ਬਸ ਥੋੜਾ ਜਿਹਾ ਹੋ ਗਿਆ ਤੂੰ ਲੇਟ ਜੱਸਿਆ ਵੇ ਗੱਡੀ ਹੁਣੇ ਤੁਰੀ ਹੈ ਕਿਉਂਕਿ ਸਮਾਂ ਪੂਰਾ ਹੋ ਚੁੱਕਾ ਹੈ 30 ਸਕਿੰਟ ਦਾ ਸਮਾਂ ਲੱਗਿਆ ਹੈ ਉਧਰੋਂ ਘਾਲੀ ਦਾ ਰੂਟਰ ਲੱਗਿਆ ਹੈ ਤੇ ਸਮਾਂ ਜਿਹੜਾ ਪੂਰਾ ਹੈ ਅਗਲੀ ਕਬੱਡੀ ਪਾਉਣ ਦੇ ਲਈ ਫਿਰ
ਬੰਤਾ ਸਿੰਘ ਥੱਲੇ ਕੇ ਪਿੰਡ ਦਾ ਕਬੱਡੀ ਦੇ ਮੈਦਾਨ ਦੇ ਵਿੱਚ ਵਜਾ ਹੋਇਆ ਮੁਕਾਬਲਾ ਸਖਤ ਕਾਰਜ ਨੇ ਖੜੀ ਪਿਆਰੀ ਫਰਦਾ ਗੁੱਟ ਹੰਝਾ ਦੇ ਲੱਗ ਗਿਆ ਕਿ ਮੁਕਾਬਲਾ ਸਖਤ ਪਰ ਮੁੰਡਾ ਬੜਾ ਤੇਜ਼ ਤਰਾਕ ਥੱਲੇ ਕਾਲਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਲਓ ਮੇਰੇ ਖਿਆਲ ਜਿਹੜਾ ਮੈਚ ਸਮਾਪਤ ਹੋ ਚੁੱਕਾ ਹੈ ਚੱਲਦੇ ਹੋਏ ਮੈਚ ਚ ਫੁੱਲਿਆਂ ਦੇ ਪੁਆਇੰਟਾਂ ਦੀ 7 ਤੇ ਥੱਲੇਕਿਆਂ ਦੇ ਪੁਆਇੰਟਾਂ 10.5 ਇਸ ਮੈਚ ਚੋਂ ਥੱਲੇਕੇ ਜਿੱਤ ਗਈ ਤਾੜੀ ਮਾਰ ਦਿਓ ਥੱਲੇਕੇ ਨਾਂ ਤੇ ਕੋਈ ਗੱਲ ਨਹੀਂ ਵੀ ਆਪਣੀ ਆਪਦੀ ਸੱਦੀ ਹੋਈ ਟੀਮ ਹੈ ਤੇ ਜਿੱਤ ਹਾਰ ਤਾਂ ਚੱਲਦੀ ਰਹਿੰਦੀ ਹੈ ਕਹਿੰਦੇ ਜਿੱਤਣ ਜਿੱਤਣ ਹਰ ਕੋਈ ਕਹਿੰਦਾ ਤੇ ਕਿਤੇ ਹਾਰਾਂ ਵੀ ਮਨ ਸਰੀਰਾ ਜਿੱਤਣ ਦਾ ਮੁੱਲ ਕੌਡੀ ਪੈਂਦਾ ਹਾਰਨ ਦਾ ਮੁੱਲ ਹੀਰਾ ਕੋਈ ਗੱਲ ਨਹੀਂ ਜਿੱਦੀ ਹਾਰ ਨੂੰ ਸਿਰ ਮੱਥੇ ਮੰਨੋਗੇ ਤਾਂ ਜਿੱਤ ਦਾ ਸਿਹਰਾ ਵੀ ਤੁਹਾਡੇ ਸਿਰ ਜ਼ਰੂਰ ਆਊਗਾ ਫੁੱਲਿਆਲੀਓ ਹੌਸਲਾ ਨਹੀਂ ਛੱਡਣਾ ਚਾਹੀਦਾ ਬੰਦੇ ਨੂੰ ਹੌਸਲੇ ਵੱਡੇ ਰੱਖਣੇ ਚਾਹੀਦੇ ਹੈ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਲਓ ਡਾਲੇ ਦੀ ਟੀਮ ਪੁੱਜੀ ਹੋਈ ਆ ਤੇ ਘੱਲ ਕਲਾਂ ਦੀ ਟੀਮ ਨੂੰ 2 ਮਿੰਟ ਦਾ ਸਮਾਂ ਜੀ 2 ਮਿੰਟ ਦੀ ਕਾਲ ਆ ਉਸ ਤੋਂ ਬਾਅਦ ਸਤਿ ਸ੍ਰੀ ਅਕਾਲ ਆ ਡਾਲੇ ਦੀ ਟੀਮ ਨੂੰ ਅਸੀਂ ਜੇਤੂ ਕਰਾਰ ਦੇਣ ਲਈ ਮਜਬੂਰ ਹੋਵਾਂਗੇ ਜੇ ਘੱਲ ਕਲਾਂ ਦੀ ਟੀਮ ਨਾ ਪੁੱਜੀ 2 ਮਿੰਟ ਦਾ ਸਮਾਂ ਲੱਗਾ ਹੈ ਮੈਨੂੰ ਪਤਾ ਲੱਗਾ ਵੀ ਉਹ ਟੀਮ ਦੇ ਖਿਡਾਰੀਆਂ ਨੇ ਹਜੇ ਤੱਕ ਨਹੀਂ ਪੁੱਜੇ ਵਜਨ ਨਹੀਂ ਕਰਾਇਆਗਾ ਤੇ ਇਸ ਤੋਂ ਅਗਲੀਆਂ ਟੀਮਾਂ ਦਰਵੇਸ਼ ਕਲੱਬ ਖੋਟੇ ਤੇ ਨੱਥੋ ਕੇ ਵੀ ਇਹ ਟੀਮਾਂ ਜਲਦੀ ਆਉਣਗੀਆਂ ਨੱਥੋ ਕੇ ਵੀ ਤੇ ਖੋਟੇ ਹੈਲੋ ਰੌਲੀ ਪੀ ਵਾਲੇ ਵੀ ਕਿੱਥੇ ਬੈਠੇ ਆ ਬਾਈ ਜੀ ਬੇਨਤੀ ਕੱਲ ਕਲਾਂ ਦੀ ਟੀਮ ਨੂੰ ਹੈ ਕੱਲ ਕਲਾਂ ਦੀ ਟੀਮ ਨਹੀਂ ਕਿਤੇ ਨਜ਼ਰ ਆ ਰਹੀ ਤੇ ਮੇਰੇ ਖਿਆਲ ਇੱਥੇ ਹੈ ਨੀ ਇੱਕ ਮੁੰਡਾ ਦੱਸਿਆ ਗਿਆ ਟੀਮ ਆ ਤੇ ਜੇਤੂ ਕਰ ਲਓ ਜੀ ਡਾਲੇ ਦੀ ਟੀਮ ਡਾਲੇ ਦੀ ਟੀਮ ਜੇਤੂ ਕਰ ਲਓ ਜੀ ਕੱਲਾਂ ਦੀ ਟੀਮ ਇੱਥੇ ਨਹੀਂ ਪੁੱਜੇਗੀ ਉਹ ਮੁੰਡਾ ਇੱਕ ਦੱਸ ਗਿਆ ਵੀ ਉਹ ਕਿਤੇ ਹੋਰ ਖੇਡੀ ਜਾਂਦੇ ਖਿਡਾਰੀ ਇਸ ਕਰਕੇ ਡਾਲਾ ਜੇਤੂ ਕਰੋ ਜੀ ਖੋਟੇ ਤੇ ਨੱਥੋ ਕੇ ਵੀ ਖੋਟੇ ਤੇ ਨੱਥੋ ਕੇ ਵੀ ਨੂੰ ਮੇਰੀ ਬੇਨਤੀ ਟੀਮਾਂ ਜਲਦੀ ਆਉਣ ਇਹਨਾਂ ਨੂੰ ਵੀ 2 ਮਿੰਟ ਦੀ ਕਾਲ ਆ ਫਿਰ ਉਸ ਤੋਂ ਬਾਅਦ ਸਤਿ ਸ੍ਰੀ ਅਕਾਲ ਤੇ ਡਾਲਾ ਜੇਤੂ ਕਰ ਲਓ ਮੱਠ ਜੀ ਧਿਆਨ ਦੇਣਾ ਸਟੇਜ ਤੇ ਲਿਖ ਲਓ ਜੀ ਡਾਲੇ ਦੀ ਟੀਮ ਜੇਤੂ ਹੈ ਕੱਲ ਕਲਾਂ ਨੂੰ ਸਬਸਕ੍ਰਾਈਬ ਕਰਨ ਲਈ ਮਜਬੂਰ ਆਪਾਂ ਮੇਰੀ ਬੇਨਤੀ ਖੋਟੇ ਤੇ ਨੱਥੋ ਕੇ ਵੀ ਕਿਉਂ ਨਹੀਂ ਆ ਰਹੀਆਂ ਟੀਮਾਂ ਖੋਟੇ ਤੇ ਹੈਲੋ ਰੌਲੀ ਪੀ ਕਬੱਡੀ ਓਪਨ ਦੀਆਂ ਟੀਮਾਂ ਧਿਆਨ ਦੇਣਾ ਨੋਟ ਕਰਨਾ ਸਾਡਾ ਇਸ਼ਤਿਹਾਰ ਦੇ ਵਿੱਚ ਵੀ ਲਿਖਿਆ ਵੀ ਜਿਹੜੀਆਂ ਟੀਮਾਂ 11 ਵਜੇ ਤੋਂ ਪਹਿਲਾਂ ਐਂਟਰ ਹੋਣੀਆਂ 12 ਵਜੇ ਤੋਂ ਜੀ ਜਿਹੜੀਆਂ ਟੀਮਾਂ 12 ਵਜੇ ਤੋਂ ਪਹਿਲਾਂ ਐਂਟਰ ਹੋਣੀਆਂ ਠੀਕ ਹੈ ਜੀ ਇਹ ਬੋਲਣਾ ਜੀ ਇਸ਼ਤਿਹਾਰ ਦੇ ਵਿੱਚ ਲਿਖਿਆ ਜੀ 11 ਵਜੇ ਤੱਕ ਵੀ 11 ਵਜੇ ਤੋਂ ਜਿਹੜੀਆਂ ਟੀਮਾਂ ਪਹਿਲਾਂ ਐਂਟਰ ਹੁੰਦੀਆਂ 11 ਵਜੇ ਤੱਕ ਐਂਟਰ ਹੁੰਦੀਆਂ ਉਹਨਾਂ ਦੀ ਸੀ ਐਂਟਰੀ 500 ਰੁਪਇਆ ਉਸ ਤੋਂ ਬਾਅਦ ਜਿਹੜੀਆਂ ਟੀਮਾਂ ਐਂਟਰ ਹੋਣੀਆਂ ਮੇਰੇ ਖਿਆਲ ਤਾਂ ਹੁਣ ਸਾਰੀਆਂ 1000 ਦੇ ਵਿੱਚ ਹੀ ਆ ਗਈਆਂ ਜੀ ਹੁਣ ਜਿਹੜੀ ਐਂਟਰੀ 1000 ਰੁਪਇਆ ਲਈ ਜਾਣੀ ਹੈ ਕਿਉਂਕਿ ਇਸ਼ਤਿਹਾਰ ਦੇ ਦਿੱਤੇ ਹੋਏ ਸਮੇਂ ਤੋਂ ਟੀਮਾਂ ਲੇਟ ਆ ਹੁਣ ਜਿਹੜੀ ਐਂਟਰੀ 1000 ਰੁਪਇਆ ਓਪਨ ਦੀ ਹੈ ਇਹ ਨੋਟ ਕਰ ਲਓ ਮੇਰੇ ਭਰਾ ਕਿਉਂਕਿ ਤੁਸੀਂ ਸਮੇਂ ਸਿਰ ਨਹੀਂ ਪਹੁੰਚਦੇ ਵਾਰ ਵਾਰ ਬੇਨਤੀਆਂ ਕਰਦੇ ਹਜੇ ਮੌਕਾ ਜੇ ਕਿਸੇ ਨੇ ਓਪਨ ਦੀ ਟੀਮ ਕਰਾਉਣੀ ਹੈ ਤਾਂ ਜਲਦੀ ਐਂਟਰ ਕਰਾਉਣਗੇ ਓਪਨ ਦੀਆਂ ਜਿੰਨੀਆਂ ਵੀ ਟੀਮਾਂ ਪਹੁੰਚੀਆਂ ਸਾਰੇ ਖਿਡਾਰੀਆਂ ਨੂੰ ਬੇਨਤੀ ਹੈ ਆਪ ਆਪਣੀਆਂ ਜਲਦ ਟੀਮਾਂ ਐਂਟਰ ਕਰਾਉਣ ਜੀ ਕਬੱਡੀ ਓਪਨ ਦੀਆਂ ਟੀਮਾਂ ਜਿੰਨੀਆਂ ਵੀ ਪਹੁੰਚੀਆਂ ਸਾਰੇ ਖਿਡਾਰੀਆਂ ਨੂੰ ਬੇਨਤੀ ਹੈ ਆਪੋ ਆਪਣੀ ਐਂਟਰੀ ਫੀ ਜਲਦੀ ਸਟੇਜ ਤੇ ਪਹੁੰਚਦੀ ਕਰ ਦਿਓ ਜੀ ਹਾਂਜੀ ਹਾਂਜੀ ਇਹ ਖੋਟਿਆਂ ਦੀ ਟੀਮ ਪੁੱਜੀ ਖੋਟੇ ਪੁੱਜੇ ਆ ਤੇ ਨੱਥੋ ਕੇ ਵੀ ਨਹੀਂ ਆ ਰਹੇ ਗੇ ਇਹ ਮੇਰੀ ਬੇਨਤੀ ਆ ਵਾਰ ਵਾਰ ਬੇਨਤੀਆਂ ਕਰਦੇ ਗਵਾਂਢੀ ਪਿੰਡਾਂ ਨੱਥੋ ਕੇ ਵੀ ਠੀਕ ਆ ਜੀ ਮੇਰੀ ਬੇਨਤੀ ਨੱਥੋ ਕੇ ਵੀ ਦੀ ਟੀਮ ਨੂੰ ਸਕ੍ਰੈਚ ਕਰਨ ਲੱਗੇ ਜੀ ਖੋਟਿਆਂ ਦੇ ਮੁੰਡੇ ਗਰਾਊਂਡ 'ਚ ਖੜੇ ਆ ਤੇ ਨੱਥੋ ਕੇ ਵੀ ਸਕ੍ਰੈਚ ਕਰਨ ਲੱਗੇ ਜੇ ਕਿਤੇ ਕੱਪੜੇ ਲਾਉਂਦੇ ਦੱਸਣ ਸਾਨੂੰ ਆ ਕੇ ਵਜਨ ਕਰਾਇਆ ਜੀ ਨੱਥੋ ਕੇ ਵੀ ਨੇ ਵਜਨ ਕਰਾਇਆ ਟੀਮ ਨੇ ਕਿਉਂ ਨਹੀਂ ਆ ਰਹੀਆਂ ਵਾਰ ਵਾਰ ਬੇਨਤੀ ਕਰਦੇ ਸੀ ਆਉਂਦੇ ਆ ਜੀ ਜਲਦੀ ਆਓ ਜੀ ਨੱਥੋ ਕੇ ਵੀ ਵਾਲੇ ਕਿੱਥੇ ਲਾਈ ਜਾਂਦੇ ਕੱਪੜੇ ਵੇਖ ਲਓ ਇੱਕ ਜਣਾ ਇੱਧਰ ਨੂੰ ਹੱਥ ਕਰਦੇ ਆ ਕਿੱਧਰ ਕਰਦੇ ਹੈਗੇ ਆ ਠੀਕ ਆ ਜੀ ਆ ਗਏ ਜਲਦੀ ਆ ਜਾਓ ਨਾਲ ਹੀ ਮੇਰੀ ਬੇਨਤੀ ਆ ਘੋਲੀਆ ਕਲਾਂ ਤੇ ਥਰਾਜ
ਇਹ ਟੀਮਾਂ ਵੀ ਜਲਦੀ ਆਉਣਗੀਆਂ ਵਜਨ ਕਰਾ ਕੇ। ਵਜਨ ਤਾਂ ਵੈਸੇ ਸਾਰੀਆਂ ਟੀਮਾਂ ਦਾ ਹੋ ਚੁੱਕਾ। ਘੋਲੀਆ ਕਲਾਂ ਤੇ ਥਰਾਜ, ਭਾਗਪੁਰ ਗਗੜਾ, ਆਜ਼ਾਦ ਕਲੱਬ ਕੱਲ ਕਲਾਂ, ਇਹ ਟੀਮਾਂ ਵੀ ਤਿਆਰ ਰਹਿਣਗੀਆਂ। ਇਹ ਜੇਤੂ ਕਰੋ ਜੀ, ਖੋਟਿਆਂ ਦੀ ਟੀਮ ਨੂੰ ਅਸੀਂ ਨੱਥੋ ਕਾ ਨੂੰ ਸਕਰਾਜ ਕਰਨ ਲਈ ਮਜਬੂਰ ਹਾਂ। ਬੀ ਵਾਲੇ ਕਿੱਥੇ ਯਾਰ, ਨੱਥੋ ਕੇ ਬੀ ਦੇ ਖਿਡਾਰੀ ਆ ਜਾਓ ਤੁਰਦੇ ਪੰਦਰੋਂ, ਹੌਲੀ ਹੌਲੀ ਭੱਜ ਕੇ ਆਓ ਗਰਾਊਂਡ ਨੂੰ। ਨੱਥੋ ਕੇ ਬੀ ਗੁਆਂਢੀ ਪਿੰਡ ਆ ਤੁਸੀਂ ਯਾਰ, ਵਾਰ ਵਾਰ ਬੇਨਤੀਆਂ ਕਰਾਉਣੇ, ਜਲਦੀ ਕਿਉਂ ਗਰਾਊਂਡ ਚ ਆਓ ਤੁਸੀਂ। ਆ ਦਰਸ਼ਕ ਵੀ ਕੜਾਕੇ ਦੀ ਧੁੱਪਾ ਬੈਠੇ, ਤੜਕੇ ਦੀ ਰੋਟੀ ਪਾਣੀ ਖਾ ਕੇ ਆਪੋ ਆਪਣਾ ਕੰਮ ਕਾਰ ਛੱਡ ਕੇ ਬੈਠੇ ਆ ਤੁਹਾਡੀ ਕਬੱਡੀ ਦੇਖਣ ਲਈ। ਤੁਸੀਂ ਇਹਨਾਂ ਦੀਆਂ ਭਾਵਨਾ ਨੂੰ ਸਮਝੋ ਮੇਰੇ ਭਰਾ, ਵਾਰ ਵਾਰ ਬੇਨਤੀਆਂ ਕਰਦੇ ਤੁਸੀਂ ਖੇਡਣਾ, ਅੱਗੇ ਪਿੱਛੇ ਫਿਰ ਗਰਾਊਂਡ ਚ ਕਿਉਂ ਨੀ ਆ ਰਹੇ ਤੁਸੀਂ। ਘੋਲੀਆ ਕਲਾਂ ਤੇ ਥਰਾਜ ਵਾਲਿਆਂ ਨੂੰ ਮੇਰੀ ਬੇਨਤੀ, ਚੱਲਦੇ ਮੈਚ ਟੀਮਾਂ ਦੋਨੋਂ ਜੋ ਨਾ ਆਈਆਂ ਦੋਨੋਂ ਘੱਟ ਦੇਣੀਆਂ, ਇਹਨਾਂ ਨੂੰ ਮਾੜੀ ਛੋਟ ਦੇ ਦਿੱਤੀ, ਗਾਂਹ ਆਪਾਂ ਛੋਟ ਨਹੀਂ ਦੇਣੀ ਗੀ। ਜੇ ਚੱਲਦੇ ਮੈਚ ਥਰਾਜ ਤੇ ਘੋਲੀਆ ਕਲਾਂ ਨਾ ਆਏ ਤੇ ਦੋਨੋਂ ਟੀਮਾਂ ਘੱਟ ਦੇਣੀਆਂ, ਘੰਟਾ ਘੰਟਾ ਹੱਕਾਂ ਮਾਰੀ ਜਾਂਦੇ ਸੀ। ਆ ਗਏ ਕਿ ਨਹੀਂ ਨੱਥੋ ਕਾਲੇ, ਨੱਥੋ ਕੇ ਬੀ ਬੇਨਤੀ ਨੱਥੋਕੇ ਵਾਲਿਆਂ ਨੂੰ ਜਲਦੀ ਆ ਜਾਓ, ਹੁਣ ਤੁਸੀਂ ਸਕੀਮਾਂ ਕਾਹਦੀਆਂ ਕਰਦੇ ਆ। ਜੇ ਨਹੀਂ ਵਜਣਾ ਤਾਂ ਜੇਤੂ ਕਰ ਦਿਓ ਯਾਰ ਇਹਨਾਂ ਨੂੰ, ਖੋਟਿਆਂ ਨੂੰ ਫਿਰ, ਠੀਕ ਆ ਜੀ, ਖੋਟੇ ਜੇਤੂ ਕਰੋ ਜੀ। ਬਾਬਾ ਦਰਵੇਸ਼ ਕਲੱਬ ਖੋਟਿਆਂ ਦੀ ਕਲੱਬ ਜੇਤੂ ਕਰ ਲਓ ਜੀ, ਦਰਵੇਸ਼ ਕਲੱਬ ਖੋਟੇ ਟੀਮ ਜੇਤੂ ਕਰੋ ਜੀ। ਨੱਥੋਕੇ ਬੀ ਦੇ ਖਿਡਾਰੀ ਨਹੀਂ ਪੁੱਜੇਗੇ, ਘੋਲੀਆ ਕਲਾਂ ਤੇ ਥਰਾਜ ਵਾਲੇ ਤੁਸੀਂ ਆ ਜਾਓ, ਥਰਾਜ ਵਾਲੇ ਮੁੰਡੇ ਪਹੁੰਚ ਕੇ, ਘੋਲੀਆ ਵਾਲੇ ਆ ਗਏ ਕਿ ਨਹੀਂ। ਥਰਾਜ ਦੀ ਟੀਮ ਪੁੱਜੀ ਤੇ ਘੋਲੀਆ ਕਲਾਂ ਨੂੰ ਮੇਰੀ ਬੇਨਤੀ, ਤੁਸੀਂ ਆਓ ਜਲਦੀ, ਘੋਲੀਆ ਲਿਓ ਤੇ ਟੀ ਸ਼ਰਟਾਂ ਸਾਰਿਆਂ ਨੇ ਗਰਾਊਂਡ ਤੋਂ ਬਾਹਰ ਲਾਉਣੀਆਂ, ਮੇਰੀ ਬੇਨਤੀ ਇੱਥੇ ਵਜਾ ਲਵਾ ਲਿਆ ਕਰੋ ਟੀ ਸ਼ਰਟਾਂ। ਟੀ ਸ਼ਰਟ ਨਹੀਂ ਕਿਸੇ ਨੇ ਗਰਾਊਂਡ ਦੇ ਵਿੱਚ ਰੱਖਣੀ, ਗਰਾਊਂਡ ਨੂੰ ਬਿਲਕੁਲ ਕਲੇਮ ਰੱਖਣਾ, ਬੇਨਤੀ ਹੈ। ਲੋਕ ਘੋਲੀਏ ਦੇ ਮੁੰਡੇ ਪਹੁੰਚ ਚੁੱਕੇ ਤੇ ਮਾਰੋ ਬਸਲ, ਜਮੇਸਿਆ ਕਰ ਗਈ ਮੁਕਾਬਲਾ ਸ਼ੁਰੂ। ਕਬੱਡੀ ਓਪਨ ਦੀਆਂ ਜਿੰਨੀਆਂ ਵੀ ਟੀਮਾਂ ਪੁੱਜੀਆਂ ਸਾਰੇ ਖਿਡਾਰੀਆਂ ਨੂੰ ਬੇਨਤੀ ਹੈ, ਆਪੋ ਆਪਣੀ ਐਂਟਰੀ ਫੀਸ ਜਲਦੀ ਸਟੇਜ ਤੇ ਪਹੁੰਚ ਦੀ ਕਰ ਦਿਓ। ਕਬੱਡੀ ਓਪਨ ਦੇ ਖਿਡਾਰੀ ਮੈਂ ਪਹਿਲਾਂ ਹੀ ਬੇਨਤੀ ਕਰੀ ਨਾ ਵੀ ਟੀ ਸ਼ਰਟ ਇੱਥੇ ਲਾਇਆ ਕਰੋ, ਟੀ ਸ਼ਰਟ ਤੁਸੀਂ ਗਰਾਊਂਡ 'ਚ ਨਹੀਂ ਲਿਆਉਣੀ ਕਿਸੇ ਨੇ, ਤੇ ਟੀਮਾਂ ਨੂੰ ਬੇਨਤੀ ਟੀਮ ਉਹ ਹੀ ਲਿਖਾਇਆ ਕਰੋ ਜਿਹੜੀ ਖੇਡਣੀ ਹੁੰਦੀ ਹੈ, ਏ ਬੀ ਲਿਖਾ ਕੇ ਮੁੜ ਕੇ ਘੰਟਾ ਘੰਟਾ ਅਸੀਂ ਹਾਕਾਂ ਮਾਰੀ ਜਾਂਦੇ ਹਾਂ। ਤੁਸੀਂ ਟੀਮ ਲਿਖਾ ਦਿੰਦੇ ਹੋ ਮੁੜ ਕੇ ਗਰਾਊਂਡ 'ਚ ਨਹੀਂ ਆਉਂਦੇ, ਘੰਟਾ ਘੰਟਾ ਦੋ ਦੋ ਟੀਮਾਂ ਐਂਟਰ ਕਰਾ ਦਿੰਦੇ, ਪਰ ਮੇਰੀ ਬੇਨਤੀ ਟੀਮ ਉਹੀ ਐਂਟਰ ਕਰਾ ਕਰੋ ਜਿਹੜੀ ਟੀਮ ਨੇ ਖੇਡਣਾ ਹੁੰਦਾ। ਕਹਿੰਦੇ ਕਰਕੇ ਜਵਾਨ ਜੋ ਜਵਾਨ ਬੇਜਵਾਨ ਹੋ ਜੇ, ਤੁਸੀਂ ਜਵਾਨ ਕਰਦੇ ਐਂਟਰੀ ਭਰਦੇ ਵੀ ਅਸੀਂ ਮੈਚ ਖੇਡਣਾ, ਪਰ ਫਿਰ ਤੁਸੀਂ ਗਰਾਊਂਡ 'ਚ ਨਹੀਂ ਆਉਂਦੇ। ਕਹਿੰਦੇ ਸੁਣ ਲਓ ਖਿਡਾਰੀਓ, ਕਰਕੇ ਜਵਾਨ ਫਿਰ ਗੱਲ ਨਹੀਂ ਭਵਾਈ ਦੀ। ਕਹਿੰਦੇ ਕਰਕੇ ਜਵਾਨ ਜੋ ਜਵਾਨ ਬੇਜਵਾਨ ਹੋ ਜੇ, ਇਹੋ ਜੀ ਜਵਾਨ ਦਾ ਸਿੱਕਾ ਤੋਂ ਨਹੀਂ ਕਟਾਈ ਦੀ,
पूरा करो कॉल भवे हुंदा नुकसान होवे पुगदी ना होवे एवें जीव नहीं हिलाई दी खेडना ना होवे एवें टीम नहीं लिखाई दी खेडना ना होवे एवें टीम नहीं लिखाई दी मेरी सारे खिलाड़ियों ने बेनती भी टीम एक करा करो एंटर फिर तुसीं दो दो एंटर करा देने सी हाका मरी ने दर्शकों नूं बहुत वड्डी परेशानी आउंदी इस गल दी करो जी मैच शुरू आ घोलिया थराज दा मैच शुरू कर दिओ लो जिला फरीदकोट का मशहूर पिंड चंदबाजा जिथे 31 मार्च से 1 अप्रैल को कबड्डी का टूरनामेंट हो रहा है और कबड्डी खिलाड़ी थाने भी बुलेट मोटरसाइकिलों मान सम्मान दिया जाएगा गुरप्रीत सिंह पुट्टा टीमां साडा भी क्रिकेट प्रमोटर उत्थे जिहड़े कबड्डी के मुकाबले होणगे चंदबाजे धरती से 31 मार्च में जिहड़े मैच होने 65 किलो के दो प्लेयर बाहरों खेलणगे 75 किलो के मैच जिहड़े होणगे 11,000 ते 8,000 नाम होगा कबड्डी ओपन के मैच 1 अप्रैल में होने हैं ते दो प्लेयर बारों खेलणगे चंदबाजे धरती ते यह नोट कर लो सारे खिलाड़ी लो जी मुकाबला आप शुरू कर जा रहे हैं बहुत बढ़िया मैच तुम दोनों टीमों के विचकार तकोगे घोलिया कलां ते थराज के विचकार आ जी थराज की टीम जी है एक टीम सामने बिखते हुए खेतों वाले पासे है थराज की टीम पूजी हुई है दूसरे पासे घोलिए की टीम जिधर अपनी स्टेज लगी है एंट्री काउंटर वाली स्टेज लगी वी आई पी स्टेज है सामने और चार जाफी घोलिए कलां पिंड के स्वर्णा वैली है एक स्वर्णा वैली चूर चकिया बड़ा मशहूर सी यह थराज वाला स्वर्णा अंक अपनी टीम दिशे जोड़ता है लो सामने अगली कबड्डी घोलिए वाला गभरू घोलिया कलां पिंड बड़ा मशहूर है और साडा भी सुरजीत सिंह रिंपी जी ने सानू बड़ी मार दी 11,000-10,000 की राशि आपां उहदा भी धन्नवाद करते हैं वह भी अज्ज दे मैचां नूं लाइव तकदा सरदार आईएस सिंह जी नंबरदार परिवार का बहुत बड़ा योगदान साडे नाल 41,000 का पहला प्राइज इन्हां वल्लों इस टूरनामेंट लई जारी किया गया विशेष तौर पर पुजे है अज्ज टूरनामेंट नूं उद्घाटनी रस्म दी है लो स्वर्णा थराज वाला कहते भी संदीप सिंह सिद्धू इंग्लैंड एक बैठा है सेमा साडा यार उहदा पिंडू आ लो सामने बैठते हल्का टैक ला के स्वर्ण ने अंक थराज की टीम दे से जोड़ा है थराज पिंड बड़ा मशहूर खेडां दे विच सर्वजीत चहल होणा ने कहते भी सहारा नौजवान स्पोर्ट्स क्लब ने बड़ा टूरनामेंट कराया ते बड़े मान बख्शे आ सामने बैठदा अगली कबड्डी घोलगी वाला पाउण दे लई वधिया होया मेरी बेनती भागपुर गगड़ा ते आजाद क्लब घलका घलकला इह टीमां तैयार रहणगियां इस तों अगलियां मेरी बेनती टीम चलते मैच चाणिया बहुत जरूरी है भागपुर गगड़ा से आजाद क्लब घलकला एक टीम तैयार रहनगियां अगले मैच दियां लो उस सामने देखते भी घोलिए वाला गभरू फिर कबड्डी पाउंदा होया दूसरे पासे थराज वाला मुकाबला सख्त आओ देखते भी हंधा दिला के मुकाबला सख्त होंदा होया ते पॉइंट रेडर दे हिस्से जुड़दा फास्ट आउट दे फैसले है क्योंकि जाफी पहला बार डिग्गिया अजमेर सिंह आलम वाले ने इह फैसले कीते है ते कली वाले सेवादार नूं बेनती भी ढेरी जिहड़ी ढह चुकी है ते आके कली पाऊगा जिहड़े सज्जन दी ड्यूटी लगी होई है आपकी ड्यूटी सांभूगा कली वाले सेवादार को बेनती मेरी कि जल्दी पहुंचे ग्राउंड में लो अगली कबड्डी पाने के लिए स्वर्णा आओ दिखते भी आओ वैली भज तुरिया जीते मौड़ ना पंगा पा के आओ सिंह फस गए कुंडिया के मित्रों बह जाओ गोडी ला के सिंह फस गए कुंडिया के सिंह फसे है वरेवे खाड़ी में मित्रना है उड़ती हुई धूड़ छोदी असमाना सट्टा फेटा तो बचाई मेरे मालका इन्हों गभरू जवाना आओ दिखते भी शानदार जफा ला के इस जोड़ता है यह मुंडा शनि सी जी ने कबड्डी पाई है शनि ने कबड्डी पाई तो घोरिए वाला अगली कबड्डी पाने के लिए वध होया राजू राजविंदर सिंह राजू कबड्डू पा कबड्डी पाता हुआ घोलिए वाला राजू अगली कबड्डी पाने के लिए पतला शरीर गभरू का उडू उडू करती हुई जवानी है भी रख सामभ के जवानी तेरे काम आऊगी चिट्ठी खन्ने चो दरिंदरा बरंग आऊगी रख सामभ के जवानी तेरे काम आऊगी सामभी हुई जवानी ने काम देना है खाधी हुई खुराक ने काम देना है खाधे ने बदम जी ने मंगला उसे ने गोडिया लवाणिया कहते ने सियाने गला सचिया खाधिया खुराक कमाणिया खाधे ने बदम जी ने मंगला उसे ने गोडिया लवाणिया अपने शरीर बाजो सजनो किसी ने नहीं लगिया नभा खाधे ने बदम जी ने मंगला उसे ने गोडियां लवाणियां पाक बड़ी थराज वाले स्वर्णा पाक बड़ी
ਸਵਰਨਾ ਤਾਜ ਵਾਲਾ ਅਗਲੀ ਕਬੱਡੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਵੀ ਕਲੀ ਤੇ ਜੋੜੀ ਕੀਤੀ ਹੈ ਢੇਰੀ ਮਾਧਮ ਪੈ ਗਈ ਬੇਨਤੀ ਕਲੀ ਬਹੁਤ ਜ਼ਰੂਰੀ ਹੈ ਪਾਉਣੀ ਮੇਰੀ ਬੇਨਤੀ ਜਿਹੜੇ ਸੱਜਣ ਦੀ ਜੋੜੀ ਹੈਗੀ ਹੈ ਉਹ ਜਲਦੀ ਕਲੀ ਲੈ ਕੇ ਗਾਉਂਟ ਪਹੁੰਚੂਗਾ ਲਓ ਅਗਲੀ ਕਬੱਡੀ ਥਰਾਜ ਵਾਲਾ ਗੱਭਰੂ ਸਵਰਨਾ ਅੱਗੇ ਵੱਧ ਕੇ ਕਬੱਡੀ ਪਾਉਂਦਾ ਹੋਇਆ ਸੰਦੀਪ ਸਿੰਘ ਸਿੱਧੂ ਇੰਗਲੈਂਡ ਵਿੱਚ ਬੈਠਾ ਸਾਡਾ ਯਾਰ ਉਹ ਵੀ ਅੱਜ ਦੇ ਇਹਨਾਂ ਮੈਚਾਂ ਨੂੰ ਲਾਈਵ ਤੱਕਦਾ ਹੋਇਆ ਆਓ ਸਾਹਮਣੇ ਵੇਖਦਾ ਵੀ ਕੀ ਗੱਲ ਬਣ ਗਈ ਸਾਰਾ ਟੱਬਰ ਪੈ ਗਿਆ ਟੁੱਟ ਕੇ ਜਿਵੇਂ ਕਾਲੇ ਕੱਛਿਆਂ ਨੂੰ ਫੜਨਾ ਹੁੰਦਾ ਬੰਦਰੋਂ ਹਾਂ ਭੁਲੇਖਾ ਪੈ ਗਿਆ ਕੱਛਾ ਤਾਂ ਮੁੰਡੇ ਦੇ ਲਾਲ ਪਾਇਆ ਸੀਗਾ ਪਰ ਮਾਸਟਰ ਜੀ ਉਹ ਗੱਲ ਚੇਤੇ ਕਰਕੇ ਕਾਲੇ ਕੱਛਿਆਂ ਲਈ ਡਰ ਲੱਗਦਾ 96-97 ਵਿੱਚ ਬੜਾ ਤਹਿਲਕਾ ਮਚਾਇਆ ਸੀਗਾ ਉਹਨਾਂ ਦਾ ਨਾਂ ਚੇਤੇ ਕਰਕੇ ਡਰ ਲੱਗਦਾ ਕਹਿੰਦੇ ਕਾਲੇ ਕੱਛਿਆਂ ਵਾਲੇ ਰਾਤੀ ਦਮਾ ਚੰਦ ਚਾੜ ਗਏ ਅਖੇ ਬੰਤੇ ਬੁੜੇ ਕੀ ਬੂਰੀ ਮਹਿੰਦਾ ਕੱਟਾ ਮਾਰ ਗਏ ਜਾਂਦੇ ਜਾਂਦੇ ਬੰਤੇ ਬੁੜੇ ਦੀ ਸੰਤੇ ਬੁੜੇ ਦੀ ਪੰਜੀਰ ਛੱਕ ਗਏ ਤੇ ਬੰਤੇ ਬੁੜੇ ਦਾ ਮੰਜਾ ਸਿਰਾਂ ਚ ਤੱਕ ਧਰ ਗਏ ਪੁੱਠੇ ਸਿੱਧੇ ਕੰਮ ਕਰਕੇ ਡਰਾਇਆ ਸੀ ਉਹ ਗੱਲ ਚੇਤੇ ਆ ਗਈ ਆਓ ਵੇਖਦੇ ਮੁੰਡਾ ਫਿਰ ਐਸੇ ਤਾਂ ਰਾਜਵਿੰਦਰ ਸਿੰਘ ਰਾਜੂ ਘੋਲਗੀ ਵਾਲਾ ਖੇਡ ਦੇ ਮੈਦਾਨ ਵਿੱਚ ਵਧਾ ਹੋਇਆ ਖੰਡਾ ਦੇ ਲਾਗੇ ਅੱਗੇ ਫਾਟਕ ਬੰਦ ਕਰਦਾ ਮੁੰਡਾ ਥਾਜ ਵਾਲਾ ਪਰ ਅੰਕ ਘੋਲਗੀ ਵਾਲੇ ਗੱਭਰੂ ਨੇ ਬੱਲੇ ਬੱਲੇ ਕਰਾ ਕੇ ਅੰਕ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ ਬਹੁਤ ਵਧੀਆ ਚੱਲਦਾ ਕਲੀ ਵਾਲੇ ਨੂੰ ਮੈਂ ਕਾਫੀ ਬੇਨਤੀ ਕੀਤੀ ਯਾਰ ਭਾਈ ਕਲੀ ਤੇ ਜੋੜੀ ਕੀਤੀ ਆ ਮਾਟ ਜੀ ਭੇਜੋ ਬੰਦਾ ਢੇਰੀ ਜਮਾ ਮੱਧਮ ਆ ਯਾਰ ਵਾਰ ਵਾਰ ਬੇਨਤੀ ਕਰਦੇ ਉਹ ਭੁਲੇਖਾ ਪੈਂਦਾ ਖਿਡਾਰੀਆਂ ਨੂੰ ਕਲੀ ਪਾਓ ਇੱਕ ਬੰਦੇ ਦੀ ਡਿਊਟੀ ਲਾਓ ਪੱਕੀ ਲੱਪਾ ਵੀ ਸਵਰਨਾ ਅਗਲੀ ਕਬੱਡੀ ਪਾਉਣ ਦੇ ਲਈ ਥਰਾਜ ਵਾਲਾ ਸਵਰਨਾ ਵਧਿਆ ਹੋਇਆ ਨਾਲ ਮੇਰੀ ਬੇਨਤੀ ਅਗਲੀਆਂ ਟੀਮਾਂ ਭਾਗਪੁਰ ਗਗੜਾ ਤੇ ਕੱਲ ਕਲਾਂ ਆਯਾਦ ਕਲੱਬ ਕੱਲ ਕਲਾਂ ਤੇ ਭਾਗਪੁਰ ਗਗੜਾ ਨਿੱਕੀਆਂ ਨਹਿਰਾਂ ਤੇ ਰੌਲੀ ਬੀ ਟੀਮਾਂ ਤਿਆਰ ਰਹਿਣਗੀਆਂ ਰੌਲੀ ਬੀ ਤੇ ਨਿੱਕੀਆਂ ਨਹਿਰਾਂ ਇਹ ਟੀਮਾਂ ਤਿਆਰ ਰਹਿਣਗੀਆਂ ਇੱਕ ਉਸ ਤੋਂ ਪਹਿਲਾਂ ਮੈਚ ਭਾਗਪੁਰ ਗਗੜਾ ਤੇ ਆਯਾਦ ਕਲੱਬ ਕੱਲ ਕਲਾਂ ਇਧਰੋਂ ਫੌਜੀ ਸਾਹਿਬ ਵੀ ਕਹਿੰਦਾ ਮੈਂ ਕਿਹੜੇ ਤੌਰ ਤੇ ਕਬੱਡੀ ਦੇਖਣ ਲਈ ਪੁੱਜਿਆ ਬੂਟਾ ਸਿੰਘ ਫੌਜੀ ਸਾਡਾ ਯਾਰ ਵਿਸ਼ੇਸ਼ ਤੌਰ ਤੇ ਵੀ ਘਟਾ ਕਾਲੀਆਂ ਛਾਈਆਂ ਵਰਦਾ ਨੂਰ ਫੌਜੀ ਆਵੇ ਹਜੇ ਤਰੀਕਾ ਆਉਣ ਤੇਰੇ ਦੀਆਂ ਦੂਰ ਫੌਜੀ ਆਵੇ ਫੌਜੀ ਸਾਹਿਬ ਪੁੱਜਿਆ ਆਪਾਂ ਧੰਨਵਾਦ ਕਰਦੇ ਸਰੀਰ ਦਾ ਵੀ ਅਗਲੀ ਕਬੱਡੀ ਪਾਉਣ ਦੇ ਲਈ ਰਾਜੂ ਘੋਲੀਏ ਵਾਲਾ ਗੱਭਰੂ ਘੋਲੀਆ ਕਲਾਂ ਪਿੰਡ ਬੜਾ ਮਸ਼ਹੂਰ ਪਿੰਡ ਆ ਲਓ ਸਾਹਮਣੇ ਗਵਾਂਢੀ ਪਿੰਡ ਆ ਹੱਦਾਂ ਸਰਹੱਦਾਂ ਮਿਲਦੀਆਂ ਤੇ ਫੈਸਲਾ ਕੀ ਹੈ ਇਹ ਡਬਲ ਟੈਕ ਹੋ ਗਿਆ ਇੱਧਰ ਵੀ ਦੋ ਜਣਿਆਂ ਵਿੱਚ ਮਾੜਾ ਹੁੰਦਾ ਫਾਨਾ ਅੜਿਆ ਤੀਜੇ ਦਾ ਇਹ ਗੱਲ ਅਗਲੀ ਕਬੱਡੀ ਦੀ ਕਰਨੀ ਹੈ ਤੇ ਬਹੁਤ ਵਧੀਆ ਮੁਕਾਬਲਾ ਹਾਂਜੀ ਬੋਲੋ ਜੀ ਬੋਲੋ ਹੈਲੋ ਹਾਂਜੀ ਓਪਨ ਦੀਆਂ ਜਿੰਨੀਆਂ ਵੀ ਟੀਮਾਂ ਇੱਥੇ ਪਹੁੰਚ ਚੁੱਕੀਆਂ ਸਾਰੀਆਂ ਐਂਟਰੀ ਕਰਵਾ ਲਓ 5 ਮਿੰਟ ਦਾ ਸਮਾਂ ਦਿੱਤਾ ਜਾਂਦਾ ਉਸ ਤੋਂ ਬਾਅਦ 1000 ਰੁਪਇਆ ਐਂਟਰੀ ਫੀਸ ਲੱਗੂਗੀ ਵੀ ਠੀਕ ਆ ਜੀ 5 ਮਿੰਟ ਦਾ ਸਮਾਂ 5 ਮਿੰਟ ਜਿਹੜੀਆਂ ਟੀਮਾਂ ਐਂਟਰ ਹੋਣਗੀਆਂ ਉਹਨਾਂ ਦੀ ਐਂਟਰੀ 500 ਤੇ ਉਸ ਤੋਂ ਬਾਅਦ ਜਿਹੜੀ ਐਂਟਰੀ 1000 ਰੁਪਇਆ ਲਈ ਜਾਣੀ ਹੈ ਇਹ ਕਬੱਡੀ ਓਪਨ ਦੇ ਖਿਡਾਰੀ ਨੋਟ ਕਰ ਲਓ ਜਿਹੜੀਆਂ ਟੀਮਾਂ 5 ਮਿੰਟਾਂ ਤੋਂ ਪਹਿਲਾਂ ਐਂਟਰ ਹੁੰਦੀਆਂ ਉਹਨਾਂ ਦੀ ਐਂਟਰੀ 500 ਹੋਊਗੀ ਉਸ ਤੋਂ ਬਾਅਦ ਜਿਹੜੀਆਂ ਟੀਮਾਂ ਦੀ ਐਂਟਰੀ 1000 ਰੁਪਇਆ ਲਈ ਜਾਣੀ ਹੈ ਇਹ ਟੀਮਾਂ ਨੋਟ ਕਰਨ ਸਾਰੇ ਖਿਡਾਰੀ ਕਬੱਡੀ ਓਪਨ ਦੇ ਖਿਡਾਰੀਆਂ ਨੂੰ ਮੇਰੀ ਬੇਨਤੀ ਟੀਮਾਂ ਜਲਦ ਐਂਟਰ ਕਰਾਉਣਗੇ ਲਓ ਅਗਲੀ ਕਬੱਡੀ ਰਾਜੂ ਪਾਉਣ ਦੇ ਲਈ ਫਿਰ ਵਜਾ ਹੋਇਆ ਗੱਭਰੂ ਰਾਜਵਿੰਦਰ ਸਿੰਘ ਪੂਰਾ ਨਾਂ ਹੈ ਪਰ ਆਓ ਸੁੱਚਾ ਗੱਭਰੂ ਇਸ ਵਾਰ ਟਰਾਈ ਕਰਦਾ ਹੋਇਆ ਸੁੱਚਾ ਥਰਾਜ ਵਾਲਾ ਗੱਭਰੂ ਇੱਕ ਸੁੱਚਾ ਕਹਿੰਦੇ ਪਿੱਥੋਂ ਵਾਲਾ ਮਸ਼ਹੂਰ ਹੈ ਪਰ ਆ ਸੁੱਚਾ ਵੇਖਦੇ ਵੀ ਟਰਾਈ ਕਰਦਾ ਹੈ ਪਰ ਜਫਾ ਨਹੀਂ ਲਾ ਸਕਿਆ ਤੇ ਅੰਕ ਘੋਲੀਏ ਵਾਲੇ ਗੱਭਰੂ ਨੇ ਅੰਕ ਆਪਣੀ ਟੀਮ ਦੇ ਇਸੇ ਜ਼ੋਰ ਪਾਈ ਪਾ ਵੀ ਕੱਢੀ ਸਵਰਨਿਆਂ ਫੜ ਤਿਆਰੀ ਭਾਗਪੁਰ ਗਗੜਾ ਤੇ ਇੱਕ ਆਯਾਦ ਕਲੱਬ ਕੱਲ ਕਲਾਂ ਇਹ ਟੀਮਾਂ ਤਿਆਰ ਰਹਿਣਗੀਆਂ ਆਯਾਦ ਕਲੱਬ ਕੱਲ ਕਲਾਂ ਤੇ ਭਾਗਪੁਰ ਗਗੜੇ ਦਾ ਮੈਚ ਨਿੱਕੀਆਂ ਨਹਿਰਾਂ ਵਰਸ਼ ਰੌਲੀ ਬੀ ਦੀਆਂ ਟੀਮਾਂ ਤਿਆਰ ਰਹਿਣਗੀਆਂ ਲਓ ਸਾਹਮਣੇ ਸਵਰਨ ਨੇ ਪਾਈ ਕਬੱਡੀ ਤੇ ਗਿਆਨੀ ਨੇ ਟਰਾਈ ਕੀਤੀ ਆ ਬਾਜਾਂ ਵਾਲੇ ਸ਼ੈਂਸਾ ਦੀ ਬਖਸ਼ੀ ਹੋਈ ਸਿੱਖੀ ਬਰਕਰਾਰ ਆ ਕੇਸਾਂ ਦੀ ਮੋਹਰ ਲੱਗੀ ਹੋਈ ਹੈ ਇਹ ਅੰਕ ਸਵਰਨ ਨੇ ਥਰਾਜ ਦੀ ਟੀਮ ਦੇ ਹਿੱਸੇ ਜੋੜਿਆ ਹੋਇਆ ਹੈ ਲਓ ਸਾਹਮਣੇ ਵੇਖਦੇ ਬਹੁਤ ਸੋਹਣਾ ਅੰਕ ਆਪਣੀ ਟੀਮ ਦੇ ਕੀ ਫੈਸਲਾ ਜੀ
हाँ जी अगलिया टीमों मेरी बेनती टीम जल्दी पहुंचन गई भागपुर गगड़ा आजाद क्लब कलकला भागपुर गगड़ा आजाद क्लब कलकला यह टीम तैयार रहनगियां निक्किया नहरा ते रौली बी ये टीम भी तैयार रहनगियां लो सामने स्वर्ण ने अगली कबड्डी पाती है कबड्डी के मैदान के सामने खेड का कबड्डी मुंडा पहली कौड़ी पाई हो पेंदी रेड वेख ताड़ी दर्शक वजाई हो जोर लैके जो अंक आन कंध्या फिर दिल गभरू का उड़जू उड़जू करता फिर दिल गभरू का उडू उडू करता चित गभरू का अंक स्वर्ण ने अपनी टीम के हिस्से जोड़िया है थराज वाले गभरू ने लो सामने अगली कबड्डी फिर राजविंदर राजू गभरू ढोलीए कलाम वाला कमांडो भी वधिया खिलाड़ी ढोलीए वाला गुरविंदर होना का ना चलता भोलू होना का और विश्व भी वधिया खिलाड़ी है लो सामने उस पिंड का गभरू खेड के मैदान में वाधा होया और राजविंदर राजू की बहे कबड्डी से एक पासे स्वर्णा एक कनिक सुचा कौन जफा लावेगा इस श्री मां के बब्बर शेर पुत नूं भी जमे मां श्री ने सूरमे जमे गभरू शेर जवान अज खेडन विच मैदान दे ते तकदा कुल जहान अज खेडन विच मैदान दे ते तकदा कुल जहान अज दुनिया तक दी कबड्डी नूं और सूरज सलामा करता है ते धरती पैर चुंदी ना खिलाड़ियों दे जिन्हां ने शरीर नूं संभाले अगली कबड्डी स्वर्ण ने भरिया पानी का घुट फिर तैयारी की है कबड्डी के मैदान च वाधा होया निके निके कदमों के नाल लो घोलिया के विड़े च वड़िया होया है ते चार छिड़िया मावां दे बब्बर शेर पुत खड़े है आउण बढ़ के गफा मारदा है कहिंदे रोड़े उसे बेरी नूं वजदे है जिहड़ी बेरी ते मिछड़े बेर हुंदे कावां कुत्तियां नूं इत्थे कौण पुछदा है बंद पिंजरां दे विच बब्बर शेर हुंदे कहिंदे छिणी दा इक्को बब्बर शेर हुंदा ते जम जम लाए सूरी दे ढेर हुंदे कौमां उही जग ते जिउंदियां है जिन्हां कौमां दे मर्द दलेर हुंदे जिन्हां कौमां दे मर्द दलेर हुंदे आओ छिणियां मावां दे ते दलेरां दी कबड्डी पा भी कबड्डी पाउण दे लई वधिया होया राजविंदर सिंह राजू घोलिया कलां पिंड गवांढी पिंड है हद्दां सरहद्दां लगदियां भी गभरू गवांढ पिंड दा पूरा दस के जाई सरनामा और गभरू गवांढ पिंड दा पूरा दस के जाई सरनामा घर तेरा लभ लांगे बस ना दस जा सानू यारा वो घर तेरा लभ लांगे आओ दसदा भी घर लभ्या सुचे ने पर नहीं मनदा प्रगट ढिलवा वाला कहिंदा भी डबल अटैक हो चुका है जो कहते डबल अटैक हो जाए तो अंक जरा रेडर दे हिस्से हो जाए कहते यारी यार की उदो टुट जाती जो उंगल बगाने की लग जाए यारी यार की उदो टुट जाती जो उंगल बगाने की लग जाए उदो पॉइंट रेडर का हो जाता जो हाथ धोंदा लग जाए जो हाथ धोंदा लग पा भी कबड्डी सुरने हर तैयारी बड़ा हौसला करके चल अगे वध विरोधियों के वेड़े मुकाबला बहुत चंगा है अगलिया टीम भागपुर गगड़ा से आजाद क्लब कलकला अगली आवाज विंदर मिश्री वाला साडा यार साझी कर रही है कबड्डी का बुलारा रविंद्र मिश्री वाला शेर तौर पर पुजा है बूटा खान पुजा है गोरी दबड़ी खाने वाला पुजा और कबड्डी के प्रसिद्ध बुलारे पुजे आप सारे का स्वागत करते सारे ने अपनी जी सेवा इतने निभानी है सुखराज रोडे जी दरबार बराड़ जी लो सामने स्वर्ण वैली की पाई हुई कबड्डी है कितने स्वर्ण वैली चूर चकी की गल कि स्वर्णा बारे वाली आ बड़ा मशहूर है अपने समय का खिलाड़ी है यह स्वर्णा थराज वाला अंक अपनी टीम के से जोड़ता गब भागपुर गगड़ा दे आजाद क्लब कलकला अगले मैच दी टीम तैयार रहनगियां और कबड्डी 365.com की टीम पुजी हुई है जो अज दे टूर्नामेंट नूं दुनिया भर दे विच लाइव दिखा रहे हैं आपो अपने रिश्तेदार दोस्त मित्रां नूं तुसीं फोन करके दस दिओ भी अज दा फुल्लेवाले दा टूर्नामेंट जिहड़ा कबड्डी 365.com ते लाइव तुसीं नेट ते देख सकदे आओ सामने देखदे आ मुकाबला सख्त अंक ढोलीए वाले गभरू ने उंगल खड़ी कीती आ भी हिक दे जोर ते मैं अंक दा वादा कीता है जे हिक विच जोर होवे तां दुनिया ताप उसदी सरनामा हरजीत बराड़ जहे विरले पुत जमदियां मावां जे हिक विच जोर होवे दुनिया ताप उसदी सरनामा हरजीत बराड़ जहे विरले पुत जमदियां मामा पा कबड्डी स्वर्ण अगली कबड्डी पाउण दे लई वाधा होया स्वर्ण थराज वाला गभरू लो मैच जिहड़ा समाप्त हो चुका है सारा कुछ दस देंगे चिंता ना करो
इस मैच चो दस पॉइंट घोलिए दे चलते मैच चो दस पॉइंट घोलिए दे दस पॉइंट फराज दे एक मिनट जी मैं दसदा भी अद्धा पॉइंट की रौला जी अद्धा हुंदा अद्धा पॉइंट फराज का वाधा जी साढ़े दस फराज दे है दस घोलगी दे पूरे कुंडिया के सिंह फसे सके वैसे घोलिया वाले हार नहीं होंगी मुकाबला होंगे क्योंकि अद्धा पॉइंट का हार जीते रखा होंगे पॉइंट दोनों टीमों के बराबर है पॉइंट दोनों टीमों के बराबर से अद्धा पॉइंट जो हार जित रखा हों अद्धा पॉइंट थराज की टीम दिशे गया पहली कबड्डी का जो डेढ़ अंक मिलता वो थराज की टीम दिशे अमना भी साडा पुत्र पुजा हुआ है जंटे का मुंडा आप जी आखते खिलाड़ी वधिया भागपुर गगड़ा ते आजाद क्लब कल कला हुण जिहड़ा मैच खेड़ा जाना है उस तो अगला मैच निक्कियां नहरां ते रौली भी अगली आवाज तुहाडे नाल बिंदर मिश्री वाला मिश्री वर्गे बहुत तुहाडे नाल साझा करेगा साडा यार आओ जी हाँ जी अगलिया टीमां जल्दी आउण आ गईआं दोनों टीमां जी भागपुर गगड़ा ते आजाद क्लब कल कला दोनों टीम आ गया जी जल्दी आ जाओ यार कपड़े मारने वाला काम बहुत माड़ा तुम घंटा घंटा इस काम खराब करते वैश्वी ना नाम लाया करो ये बेनती है सो अजर सिंह फौजी पूजा होया विशेष सम्मान जरा आलम वाले धरती से अजर सिंह फौजी होना का किया जाना है साढ़े भी अजमेर सिंह आलम वाले वालों क्योंकि कबड्डी के प्यार करते हैं और आप जी आखते अजर सिंह फौजी के नाल चल रहे होनी दर्शन सिंह फौजी हूँ पूजे बहुत धन्यवाद जिन्या भी मानयोग शख्सियत साडे फुल्लेवाले नगर तो सामने वी आई पी स्टेज पर बैठे है जिन्होंने सानू खुले माह के गफे दिए सरदार अजर सिंह नंबरदार का परिवार बैठा है और साडे नगर के होर बहुत सारे पतवंते सजन ना तो बाबा नानक सर आप जानता सी सारा जी आखते हैं और सारा वेलकम है जी बाबा केर सिंह स्पोर्ट्स क्लब वालों टूरनामेंट कमेटी वालों सारा जी जिन्या भी मानयोग शख्सियत वी आई पी स्टेज के सामने विराजमान आओ जी वाहगुरु जी का खालसा श्री वाहगुरु जी की फतेह ज्ञान ध्यान किशकर्म न जाना सार न जाना तेरी सब ते वड्डा मेरा सतगुरु नानक जन का राखी मेरी सचे पातशाह दौर टासरा लेके बहुत कर्मां वाली बहुत ही भागां वाली धरती पिंड फूला फुलेवाला जिला मोगा दा कगवस्ता नगर किसी जान पहचान का मुथाज नहीं जिते अज शानदार कबड्डी कप करवाया जा रहा है साडा समूह नगर समूह इलाका सारे साडे वीर रल मिल के खेडां जिहड़ियां करवा रहे आ नाथ सर सीनियर सैकेंडरी स्कूल पिंड फुलेवाल का बहुत ही सुंदर खेड मैदान जिथे अज तक कबड्डी कप खेडा जा रहा बहुत बहुत धन्यवादी असीं साडी बाबा केर सिंह जी क्लब गऊशाला बाबा बचन सिंह जी क्लब बाबा बालमी क्लब समूह टूरनामेंट कमेटी बाबा गंगा राम क्लब समूह नगर निवासी इन्हां दे साडे भरा पिंड फुलेवाला सारे इलाके दे वीरां दा बहुत बहुत धन्यवाद करते हैं आओ जी अंदर साइडा जिहड़ियां नोट करिए आजाद कबड्डी क्लब कल कलां दी टीम खेडदी है चढ़दे वाली साइड माणू के गल वाले पासे ते भागपुर गगड़े दी टीम खेडदी अपने फूले वाले पिंड वाली साइड आओ एक पासे कल्लां दा नजर कबड्डी पाउंदा होया ते इधर कहिंदे जाफी दा भागपुर गगड़ा पिंड आ मेरे वीरो पर अजमेर सिंह आलम वाली दसदा पॉइंट जिहड़ा रेडर दिसे जड़दा होया नंबर इस वेले कल कलां दी टीम दिसे जड़दा होया उधर साडे खेड मेले दे सहयोगी सज्जन साडे वीर जिन्हां दे वल्लों सानूं बहुत सारा सहयोग दिता गया सरदार जैब सिंह जी नंबरदार यूएसए अमरीका वाले जिन्हां दे वल्लों पहला नाम कबड्डी ओपन का 41,000 रुपए दिता जा रहा है बहुत बहुत धन्यवाद करते हैं सरदार अजैब सिंह जी नंबरदार साहब साडे यूएसए अमरीका वाले वीरां दा सरदार जसवंत सिंह जी मोगा गैल ट्रैक्टर मेसी जर्सी वाले जिन्हां दे वल्लों सानूं 10,000 रुपए की राशि दिती गई आ बहुत बहुत धन्यवादी असी भाई जसवंत सिंह जी मोगा होना दे साडा वीर भाई रिपी घोलिया जी भाई रिपी गल घोलिया कला कनेडा तो साडे वीर दे वल्लों सानू 10,000 रुपए दिता गया बहुत बहुत धन्यवादी आ साडे वीर भाई रिपी होना दे जिन्हां ने सानू बहुत वड्डा सहयोग दिता उस तो अगे साडे दानी सज्जन साडे वीर
ਸਾਡਾ ਵੀਰ ਭਾਈ ਸੀਰਾ ਘੋਲੀਆ ਅਤੇ ਭਾਈ ਕੌਰਾ ਘੋਲੀਆ ਇਹਨਾਂ ਦੋਨਾਂ ਵੀਰਾਂ ਦੇ ਵੱਲੋਂ 12000 ਰੁਪਏ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਤੇਜਾ ਸਿੰਘ ਜੀ ਬਜਾਜ ਬਾਘਾ ਪ੍ਰਾਣਾ ਵਾਲੇ 5100 ਰੁਪਏ ਉਹਨਾਂ ਦੇ ਵੱਲੋਂ ਖੇਡ ਮੇਲੇ ਲਈ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦੀ ਹਾਂ। ਸਵਰਗਵਾਸੀ ਸਰਦਾਰ ਬਲਵਿੰਦਰ ਸਿੰਘ ਜੀ ਗਿੱਲ ਸਾਹਿਬ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਵੱਲੋਂ 5100 ਰੁਪਏ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਾਸਟਰ ਗੁਰਤੇਜ ਸਿੰਘ ਜੀ 5100 ਰੁਪਏ, ਮਾਸਟਰ ਸੁਰਿੰਦਰ ਸਿੰਘ ਜੀ ਸਾਡੇ ਬੈਟਰ ਚੈਸ ਆਈਲੈਟਸ ਪੁਆਇੰਟ ਵਾਲੇ ਸਾਡੇ ਵੀਰਾਂ ਦੇ ਵੱਲੋਂ ਬਹੁਤ ਵੱਡਾ ਜਿਹੜਾ ਸਾਨੂੰ ਸਹਿਯੋਗ ਦਿੱਤਾ ਗਿਆ, ਇਹਨਾਂ ਵੀਰਾਂ ਦੇ ਵੀ ਰਿਣੀ ਆ। ਸਰਦਾਰ ਰੂਪ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ 5100 ਰੁਪਏ ਸਾਡੇ ਭਰਾ ਦੇ ਵੱਲੋਂ ਖੇਡ ਮੇਲੇ ਲਈ ਦਿੱਤਾ ਗਿਆ। ਹੈਪੀ ਗੱਲ ਜੀ 5100 ਰੁਪਏ। ਸਰਦਾਰ ਗੁਰਦੇਵ ਸਿੰਘ ਜੀ ਨੰਬਰਦਾਰ ਸਾਹਿਬ 5100 ਰੁਪਏ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਈ ਵਾਹ, ਇੱਧਰ ਬਹੁਤ ਹੀ ਸਖ਼ਤ ਮੁਕਾਬਲਾ, ਇੱਕ ਪਾਸੇ ਪਈ ਹੋਈ ਕਬੱਡੀ ਤੇ ਦੂਸਰੇ ਪਾਸੇ ਬਿਹਤਰੀਨ ਲੱਗਦਾ ਹੋਇਆ ਜੱਫਾ ਲਾ ਪੁਆਇੰਟ ਜਿਹੜਾ ਮੇਰੇ ਵੀਰੋ ਇਸ ਵੇਲੇ ਭਾਗਪੁਰ ਗਗੜਾ ਦੀ ਟੀਮ ਦੇ ਹਿੱਸੇ ਜੜਦਾ ਹੋਇਆ। ਨਾਲ ਹੀ ਅਗਲੇ ਮੈਚ ਲਈ ਬੇਨਤੀ ਕਰਾਂਗੇ, ਨਿੱਕੀਆਂ ਨਹਿਰਾਂ ਵਰਸਜ ਰੌਲੀ ਬੀ, ਜਲਦੀ ਤੋਂ ਜਲਦੀ ਦੋਨੇ ਟੀਮਾਂ ਤਿਆਰ ਹੋ ਕੇ ਗਰਾਊਂਡ ਦੇ ਵਿੱਚ ਪਹੁੰਚੋ। ਨਿੱਕੀਆਂ ਨਹਿਰਾਂ ਦਾ ਮੈਚ ਰੌਲੀ ਬੀ ਦੇ ਨਾਲ ਖੇਡਿਆ ਜਾਵੇਗਾ। ਉਸ ਤੋਂ ਅੱਗੇ ਸਾਡੇ ਸਹਿਯੋਗੀ ਸੱਜਣ ਡਾਕਟਰ ਧਰਮਵੀਰ ਸਿੰਘ ਜੀ ਏਡੀਓ ਸਾਹਿਬ 5100 ਰੁਪਏ ਇਹਨਾਂ ਦੇ ਵੱਲੋਂ ਦਿੱਤਾ ਗਿਆ। ਜਸਪ੍ਰੀਤ ਸਿੰਘ ਜੀ ਪੰਜਾਬ ਪੁਲਿਸ 5100 ਰੁਪਏ, ਗੁਰਬੂਟਾ ਸਿੰਘ ਜੀ 5100 ਰੁਪਏ, ਮੋਨੂ ਘੋਲੀਆ ਸਾਡਾ ਵੀਰ ਬਾਈ ਸਵਾਰ ਆਸਟ੍ਰੇਲੀਆ, ਇਹਨਾਂ ਵੀਰਾਂ ਦੇ ਵੱਲੋਂ 5100 ਰੁਪਏ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦੀ ਹਾਂ। ਸਰਦਾਰ ਸੁਰਿੰਦਰ ਸਿੰਘ ਜੀ ਦੇਬੀ 5100 ਰੁਪਏ, ਰੇਸ਼ਮ ਸਿੰਘ ਜੀ ਬਰਾੜ ਸਾਡੇ ਕਬੱਡੀ ਦੇ ਮਸ਼ਹੂਰ ਅੰਪਾਇਰ ਤੇ ਕਬੱਡੀ ਖਿਡਾਰੀ ਸਾਡਾ ਵੀਰ ਜੀ ਨੇ ਆਪਣੇ ਸਮੇਂ ਦੇ ਵਿੱਚ ਬੜੀ ਸੋਹਣੀ ਕਬੱਡੀ ਖੇਡੀ, ਬਾਈ ਰੇਸ਼ਮ ਹੋਣਾ ਦਾ ਪਿੰਡ ਆ ਫੁੱਲੇਵਾਲਾ, 5100 ਰੁਪਏ ਦਾ ਜਿਹੜਾ ਸਹਿਯੋਗ ਸਾਡੇ ਵੀਰ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਾਨੂੰ ਦਿੱਤਾ ਗਿਆ, ਧੰਨਵਾਦ ਕਰਦੇ ਹਾਂ। ਸਰਦਾਰ ਜਸਵੀਰ ਸਿੰਘ ਜੀ ਗੋਕਲ 5100 ਰੁਪਏ ਇਹਨਾਂ ਦੇ ਵੱਲੋਂ ਦਿੱਤਾ ਗਿਆ। ਹੈਰੀ ਬੋਪਾ ਰਾਏ ਸਾਡੇ SHO ਸਾਹਿਬ ਚਰੈਕ ਤੋਂ, ਇਹਨਾਂ ਦੇ ਵੱਲੋਂ ਵੀ ਸਾਨੂੰ ਬਹੁਤ ਸਾਰਾ ਸਹਿਯੋਗ ਦਿੱਤਾ ਗਿਆ। ਸਰਦਾਰ ਸਤਨਾਮ ਸਿੰਘ ਜੀ SSP ਦਫ਼ਤਰ ਮੋਗਾ, ਬਹੁਤ ਬਹੁਤ ਧੰਨਵਾਦੀ ਇਹਨਾਂ ਦੇ। ਡਾਕਟਰ ਨਿਰਮਲ ਸਿੰਘ ਜੀ ਰੱਜੀ, ਉਹਨਾਂ ਦੇ ਨਾਲ ਸਰਦਾਰ ਜਗਰਾਜ ਸਿੰਘ ਜੀ, ਧਰਮਿੰਦਰ ਸਿੰਘ ਜੀ, ਸਾਡੇ ਇਹਨਾਂ ਤਿੰਨਾਂ ਵੀਰਾਂ ਦੇ ਵੱਲੋਂ 5100 ਰੁਪਏ ਦੀ ਮੈਕਸ ਹੈ ਜਿਹੜੀ ਖੇਡ ਮੇਲੇ ਦਿੱਤੀ ਗਈ ਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਮਨਾ ਫੁੱਲੇ ਵਾਲਾ ਸਾਡਾ ਵੀਰ 3100 ਰੁਪਏ, ਰੇਸ਼ਮ ਸਿੰਘ ਜੀ ਗਿੱਲ ਸਾਡਾ ਵੀਰ 3100 ਰੁਪਏ ਦਾ ਜਿਹੜਾ ਯੋਗਦਾਨ ਖੇਡ ਮੇਲੇ ਲਈ ਇਹਨਾਂ ਦੇ ਵੱਲੋਂ ਦਿੱਤਾ ਗਿਆ, ਬਹੁਤ ਬਹੁਤ ਧੰਨਵਾਦੀ ਹਾਂ। ਸਰਦਾਰ ਸਾਧੂ ਸਿੰਘ ਜੀ 3100 ਰੁਪਏ, ਅਮਨਾ UK ਵਾਲਾ ਸਾਡਾ ਵੀਰ 3100 ਰੁਪਏ, ਇੰਟਰਨੈਟ ਦੇ ਨਾਲ ਵੀ ਜੁੜੇ ਹੋਏ ਨੇ, ਧੰਨਵਾਦ ਕਰਦੇ ਅਮਨਾ ਸਾਡਾ ਵੀਰ ਇੰਗਲੈਂਡ ਵਾਲਾ।